जस्टिव देख रहे हो तुसी, मैं केपी सिंह तुहाड़ा स्वागत करदा। झारखंड एक अजिहा इलाका हैगा जिथों नतीजे जिहड़े आए हैं उन्होंने नतीजिया ने एक नवी बहस छेड़ दित्ती है। जे एम एम झारखंड मुक्ति मोर्चा उन्होंने चोन निशान है हरा झंडा तो चिट्टा तीर कमान है। सवाल इत्थे आ कि नहीं रुकता हैगा, सवाल इत्थे आ कि रुकता है कि चिट्टा तीर कमान हुण लाल रंग का हो चलिया, ये लाल रंग है जिहड़ा खतरे वाला हुंदा ते खतरा किहदे लई हैगा, असी सवाल यह पुछना हैगा। पर इस सवाल के विचाले सवाल यह हैगा कि खेतरी सियासत के विचाले जिहड़ी कौमी तरह है उन्होंने की सिखाने की कोशिश की जा रही है, तो सवाल एक वड्डा पूछा जाएगा, वोटरों का तीर कित्थे वज्जिया। अभी बहस क्यों कर रहे हैं, टू द पॉइंट वे तुम्हें पॉइंट टू पॉइंट दस दिए। झारखंड के चोन नतीजे ने सियासी हल्कों में नवी बहस छेड़ दी है, खेतरी पार्टियां की अहमियत ने कौमी सियासत अगे मुड़ चुनौती रखी है। झारखंड मुक्ति मोर्चा कांग्रेस आर जे डी के गठजोड़ ने बाजी मारी है, बस सीटा जीतने में जे एम एम तो बाद भाजपा दूजी पार्टी है। सियासी जानकारी दी राय है कि आदिवासियों तो दूरी भाजपा की हार की वड्डी वजह बनी है, क्योंकि कहते ग्राउंड के इशू है जो जमीनी हकीकत जुड़े मुद्दे है उन्होंने पासे रही है भाजपा, इस करके हारे है। सरू राय सने भाजपा के गठजोड़ साथी आजसू का अलग लड़ना भी हार की वड्डी वजह मनिया जा रहा। सवाल एक पूछा जाएगा, सवाल यह पूछा जाएगा खेतरी सियासत के खिडारी कौमी सियासत के चैंपियंस की सिखा रहे हैं। इस सवाल की बहस करा पैनल साडा मौजूद है, तुहाडा तारफ करा रहे हैं प्रोफेसर मनजीत सिंह पोलिटिकल एनालिस्ट ने। प्रोफेसर मनजीत सिंह तुहाडा बहुत स्वागत है। हरजीत सिंह भुल्लर भारतीय जनता पार्टी बुला रहे हैं, भुल्लर साहब तुहाडा बहुत स्वागत है। संदीप सिंह रोपड़ कांग्रेस से बुला रहे हैं, रोपड़ साहब तुहाडा बहुत स्वागत है। डॉक्टर पहला गर्ग एक्टिविस्ट के तौर पर चलते हैं, डॉक्टर गर्ग तुहाडा बहुत स्वागत है। सब तो पहला भुल्लर साहब तुहाडा धन्यवाद भी करते हैं कि तुसी एक सियासत नू नवा रूप दिता हैगा, दो सालों के जिस तरीके तुसी पांच सूबे दे विच हारे हो, पर इत्थे खेतरी पार्टियां जिहड़ियां लगातार हाशिए ते जा रहियां सीगियां उन्होंने चैलेंज स्वीकार किया तो वह मुड़ उभर के आईयां, तुहाडा धन्नवाद उन्हां वल्लों। सर देखो जी, तुहाडा धन्नवाद अहीं एक्सैप्ट करते हैं कि जिहड़ी खेतरी पार्टियां वास्ते तुसीं कहा, इह कोई पहली वार नहीं है, क्योंकि असी बहुत जीरो तो जिन्होंने कहो भी अभी उपर उठ के आए हैं, और जिहड़ी खेतरी पार्टियां सी कई बहुत समा टाइम यह कह लो कि पहली कतार सी, असी दूजी कतार च हुंदे सीगे, और बहुत सारी अजिहे एग्जाम्पल ने, चाहे पंजाब नूं वी लै लईए अज्ज असी उत्थे दूजी कतार च अपने भाईवाल दे नाल। और हौली हौली जिहड़ी खेतरी पार्टी है, चाहे पहला कांग्रेस सी, वो कांग्रेस के खिलाफ इकट्ठियां होकर लड़दियां सीगियां, अज्ज साडे ही सेंटर दे विच हैगे, पावरफुल हैं, उन्होंने अपना जिहड़ा अक्स है वह कितें खत्म ना हो जाए, उन्होंने बचाने वास्ते ठीक है, वो कट्ठे होकर लड़ रहे हैं, कोई वधिया तुहाडी नीति है ना, सबका साथ सबका विकास, हुण जिहड़ी खेतरी पार्टियां थले हो गईआं सी हाशी चले, तुसीं उन्होंने नाल लैके चलदे पे हो। नहीं देखो, असी किसी ना तो अं कभी यह क्या कि साढ़े ना चलो तुम, नहीं हर किसी ना लैके चलना चाहते हैं, अगर कोई अपना दमखम दिखाना चाहता है तो उस कोई रोक भी नहीं है, जो वक् हो रहे अपने आप भी वक् हो रहे हैं बिल्कुल, क्योंकि उन्होंने अपना लगता है कि क्योंकि अभी अड्ड अड होकर लड़ो, और असी जी जिस तक शिवसेना की गल कर रहे हो, शिवसेना ने और भारतीय जनता पार्टी ने महाराष्ट्र के कट्ठे गठजोड़ के जी इलेक्शन लड़ी सी, शिवसेना का दिमाग चेंज हो गया। हम मुद्दे तैयार है, मुद्दा है भुल्लर साहब, हम कौमी मसले है जिहड़े वो खेतरी सियासत के विचाले नहीं चलने गए, जिहड़ी जुमलेबाजी है वो नहीं चलने की, ग्राउंड के इशूज़ की गल करनी पैनी है, भुल्लर साहब तुहानूं सुनेहा मिल गया। नहीं बिल्कुल ठीक है, जी ग्राउंड के उत्ते सानू जिहड़े हैगे उन्होंने दिखाना पेगा, लेकिन वो मैं नहीं कहता कि सीधे तौर पर जी सेंट्रल लीडरशिप है वह कोई तुम क्वेश्चन मार्क ला सकते हो, जी लोकल लीडरशिप है, चाहे आप हरियाणे की गल करिए, आप किसी होर जगह की गल करिए, चाहे महाराष्ट्र की गल करिए, जी लोकल लीडरशिप है, लोकल लीडरशिप ने भी अपना रिपोर्ट कार्ड देना है, अपनी परफॉर्मेंस दिखानी है। अज हरियाणे के अगर दोबारा सरकार रिपीट हुई है तो लोकल परफॉर्मेंस करके रिपीट हुई है, तुम चेंज करके, वैसे चेंज करके हूँ भी जे हारे तो लोकल लीडरशिप जिम्मेवार है, जितते तो कौमी लीडरशिप जिम्मेवार। नहीं इस मैं नहीं कहता भी जी जितते तो है बहुत व्डा, जो हरियाणा क्रैडिट गया है खट्टर जी को क्रैडिट गया है, वो किसी सेंटर ने ही क्रैडिट दिता कि सेंटर काम करके जो है खट्टर जी ने अपने काम करके दिखाए और दोबारा फिर सीएम बने। सुदेश रोपड़, तुसी उत्थे गठजोड़ दे रही जित प्राप्त कर रहे हो, इंच कांग्रेस जित ना मनी है सी? नहीं जो कांग्रेस गठजोड़ च ही है तो क्यों नहीं मनोगे जित जी, मननी चाहिए बिल्कुल, कांग्रेस को क्रैडिट देना चाहिए बिल्कुल जी। अच्छा कांग्रेस नू क्रैडिट जे दे दिता जाए कि कांग्रेस है वो जिहड़ा यूपीए हैगा उसनू एस्टैबलिश कर सकती है दोबारा, एनडीए नू हरा सकती है दोबारा? बिल्कुल बिल्कुल, असी लगातार उधर नू वध रहे हैं और लगातार जिहड़ा हैगा उधर नू असी काम कर रहे हैं। तुहानू बधाई दित्ती जानी चाहीदी है? नहीं चलो देखो, बधाई तो उत्थों दे लोकां नू है भी जिन्हां ने उत्थे फतवा दिता है। देखो अज चाहे ठीक है मेरे वीर कही जाण भी हारे है तो लोकल हारे है, भी जे खट्टर साहब जितया, खट्टर साहब कितने जितया, खट्टर साहब तो 40 सीटा से सिमट के सिंपल मेजोरिटी भी नहीं बना सके,
ਉਹਨਾਂ ਨੇ ਜਿਹਦੇ ਖਿਲਾਫ ਇਲੈਕਸ਼ਨ ਲੜਿਆ ਉਹਦੇ ਨਾਲ ਲੈ ਕੇ ਉਹਨੂੰ ਸਰਕਾਰ ਬਣਾਉਣੀ ਪੈਗੀ। ਝਾਰਖੰਡ ਦੇ ਵਿੱਚ ਇਕੱਲੀ ਕਾਂਗਰਸ ਨੂੰ ਨੁਕਸਾਨ ਹੋਇਆ ਰੋਪੜ ਸਾਹਿਬ, ਤੁਸੀਂ ਚਾਹੇ ਜਿੰਨੀ ਮਰਜ਼ੀ ਖੁਸ਼ੀ ਮਨਾ ਲਓ। ਦੇਖੋ ਗੱਲ ਇਹ ਹੈ, ਅਸੀਂ ਜਿੰਨੀਆਂ ਆਪਦੀਆਂ ਸੀਟਾਂ ਲੜੇ ਉਹਦੇ ਮੁਤਾਬਕ ਅਸੀਂ ਜਿੱਤੇ ਹਾਂ। ਔਰ ਦੂਜੀ ਗੱਲ, ਉੱਥੇ ਜਿਹੜੀ ਸਰਕਾਰ ਹੈਗੀ ਹੈ ਉਹ ਕਾਂਗਰਸ ਦੀ ਗੱਠਜੋੜ ਦੀ ਸਰਕਾਰ ਉੱਥੇ ਬਣਨ ਜਾ ਰਹੀ ਹੈ। ਠੀਕ ਠੀਕ ਠੀਕ। ਰਸਮਜੀਤ ਸਿੰਘ, ਤੁਸੀਂ ਆਦਿਵਾਸੀਆਂ 'ਤੇ ਬੜਾ ਕੰਮ ਕੀਤਾ, ਦਲਿਤਾਂ 'ਤੇ ਬੜਾ ਕੰਮ ਕੀਤਾ ਹੈਗਾ। ਰਸਮਜੀਤ ਸਿੰਘ, ਝਾਰਖੰਡ ਦੇ ਨਤੀਜੇ ਇਹ ਦੱਸ ਰਹੇ ਆ ਕਿ ਆਦਿਵਾਸੀਆਂ ਦੀ ਗੱਲ ਸੁਣਨੀ ਪਊਗੀ, ਜ਼ਮੀਨ ਦੇ ਆਦੀ ਹੋਣਾ ਪਊਗਾ ਸਿਆਸਤ ਨੂੰ। ਬਿਲਕੁਲ, ਇਹ ਗੱਲ ਠੀਕ ਹੈ। ਦੇਖੋ ਜਿਹੜੀ ਸਿੱਬੂ ਸੋਰਨ ਅਤੇ ਜਿਹੜਾ ਉਹਨਾਂ ਦਾ ਬੇਟਾ ਆ ਉਹ ਚੀਫ ਮਿਨਿਸਟਰ ਰਹਿ ਚੁੱਕੇ ਆ, ਪਰ ਮੈਂ ਬੜੀ ਹੈਰਾਨੀ ਜਦੋਂ ਮੈਂ ਅੰਕੜੇ ਦੇਖ ਰਿਹਾ ਸੀ, ਮੈਂ ਕਿਹਾ ਮੈਂ ਥੋੜ੍ਹਾ ਜਿਹਾ ਦੁਬਾਰਾ ਆਪਣੇ ਆਪ ਨੂੰ ਅਪਡੇਟ ਕਰਾਂ। ਅਤੇ ਸਿੱਬੂ ਸੋਰਨ ਤਿੰਨ ਵਾਰੀ ਚੀਫ ਮਿਨਿਸਟਰ ਰਿਹਾ, ਇੱਕ ਵਾਰੀ 10 ਦਿਨ, ਇੱਕ ਵਾਰੀ 6 ਮਹੀਨੇ, ਅਤੇ 7 ਕੋਈ ਸਰਕਾਰ ਚੱਲਦੀ ਨਹੀਂ ਉੱਥੇ, ਉਹ ਚੱਲਣ ਨਹੀਂ ਦਿੰਦੇ। ਮੈਨੂੰ ਲੱਗਦਾ ਕਿ ਬੜੀ ਹੈ, ਜਿਸ ਤਰ੍ਹਾਂ ਅਕਾਲੀਆਂ ਦੀ ਸਰਕਾਰ ਪੰਜਾਬ 'ਚ ਨਹੀਂ ਸੀ ਚੱਲਣ ਦਿੰਦੇ ਰੀਜਨਲ ਪਾਰਟੀ ਦੀ, ਉੱਥੇ ਵੀ ਉਹਦੀ, ਅਤੇ ਇਸੇ ਤਰ੍ਹਾਂ ਜਿਹੜੇ ਉਹਦੇ ਮੁੰਡੇ ਦੀ ਵੀ, ਮੇਰਾ ਖਿਆਲ ਸੁਰੇਨ ਹੈਗਾ ਉਹਨਾਂ ਦਾ ਨਾਂ, ਹੇਮਤ ਸੁਰੇਨ, ਹਾਂ ਹੇਮਤ ਸੁਰੇਨ, ਤਾਂ ਉਹਨਾਂ ਦੀ ਵੀ ਜਿਹੜੀ ਸਰਕਾਰ 1.5 ਸਾਲ ਤੋਂ ਵੱਧ ਨਹੀਂ ਚੱਲਣ ਦਿੱਤੀ ਜਦੋਂ ਉਹ ਚੀਫ ਮਿਨਿਸਟਰ ਬਣੇ ਪਿਛਲੀ ਵਾਰੀ। ਇਸ ਕਰਕੇ ਇਹ ਜਿਹੜੀ ਖੁਸ਼ੀ ਆ ਅਸੀਂ ਸਾਰੀ ਜਿਹੜੀ ਮਤਲਬ ਰੀਜਨਲ ਪਾਰਟੀਆਂ ਦੀ, ਜਾਂ ਜਿਹੜੇ ਤੁਸੀਂ ਟ੍ਰਾਈਬਲ ਮਸਲਿਆਂ ਦੀ, ਜਿਹੜੇ ਟ੍ਰਾਈਬਲ ਬੀਜੇਪੀ ਨੇ ਨਹੀਂ ਸੀ ਉਹ ਗੱਲ ਕੀਤੀ, ਤਾਂ ਉਸ ਹਿਸਾਬ ਨਾਲ ਜੇ ਲਾਇਆ ਜਾਏ ਤਾਂ ਥੋੜ੍ਹਾ ਜਿਹਾ ਮੈਨੂੰ ਇਸ ਗੱਲ ਦੀ ਚਿੰਤਾ ਜ਼ਰੂਰ ਆ ਕਿ ਕਾਂਗਰਸ ਸਭ ਤੋਂ ਵੱਡੀ ਜ਼ਿੰਮੇਵਾਰੀ ਇਸ ਸਰਕਾਰ ਨੂੰ ਚਲਾਉਣ ਦੀ ਕਾਂਗਰਸ ਦੀ ਹੋਊਗੀ, ਕਿ ਕਾਂਗਰਸ ਦਾ ਜਿਹੜਾ ਰਿਕਾਰਡ ਆ ਇਹ ਜਦੋਂ ਵਿੱਚ ਬਣ ਜਾਂਦੀ ਹੈ ਤਾਂ ਫਿਰ ਇਹ ਮੌਕਾ ਤਾੜ ਕੇ ਠਿੱਬੀ ਲਾ ਕੇ ਸਰਕਾਰ ਨੂੰ ਸੁੱਟ ਕੇ ਦੁਬਾਰਾ, ਜਦੋਂ ਇਹਨਾਂ ਨੂੰ ਇਹ ਲੱਗੇ ਕਿ ਹੁਣ ਸਾਨੂੰ ਸੂਟ ਕਰਦਾ ਗਿਆ ਸਾਡਾ ਇਹੋ ਜਿਹਾ ਮਾਹੌਲ ਬਣ ਗਿਆ, ਤਾਂ ਅਸੀਂ ਇਸ ਨੂੰ ਐਕਸਪੈਂਡ ਕਰਕੇ ਵੱਡੀ ਆਪਣੀ ਜਿੱਤ ਕਰ ਸਕਦੇ ਹਾਂ, ਅਤੇ ਉਦੋਂ ਇਹ ਥੱਲਿਓਂ ਪੌੜੀ ਖਿੱਚ ਲੈਂਦੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਸਿੱਖਣ ਵਾਲੀ ਗੱਲ ਹੈ ਕਿ ਦੇਸ਼ ਦੇ ਅੰਦਰ ਜਿਵੇਂ ਇਹ ਏਕਾ ਅਧਿਕਾਰਵਾਦ ਜਾਂ ਜਿਸ ਕਿਸਮ ਨਾਲ ਕੇਂਦਰੀਕਰਨ ਸਾਰੀ ਸੱਤਾ ਦਾ, ਭਾਵੇਂ ਉਹ ਆਰਥਿਕ ਹੋਵੇ ਭਾਵੇਂ ਉਹ ਰਾਜਨੀਤਿਕ ਹੋਵੇ, ਹੋ ਰਿਹਾ, ਅਤੇ ਫੈਡਰਲਿਜ਼ਮ ਦੇ ਜਿਹੜਾ ਜੇ ਲੋਕਲ ਪਾਰਟੀਆਂ ਜਿੱਤਦੀਆਂ ਅਤੇ ਉਹ ਫੈਡਰਲਿਜ਼ਮ ਉਹਦਾ ਜਵਾਬ ਜਿਹੜਾ ਉਹ ਮਜ਼ਬੂਤ ਹੁੰਦਾ, ਅਤੇ ਮੇਰਾ ਖਿਆਲ ਕਿ ਕਾਂਗਰਸ ਨੂੰ ਘੱਟੋ ਘੱਟ ਉਹਦੇ ਵਿੱਚ ਸਪੋਰਟਿਵ ਜ਼ਰੂਰ ਹੋਣਾ ਚਾਹੀਦਾ। ਇੱਥੇ ਮੈਂ ਇੰਨਾ ਦੱਸ ਦਿਆਂ ਕਿ ਇੱਥੇ ਤਕਰੀਬਨ 26% ਆਦਿਵਾਸੀ ਹੈਗੇ ਆ, ਟੋਟਲ 30 ਆਦਿਵਾਸੀ ਹੈਗੇ, ਜਿਨ੍ਹਾਂ 'ਚੋਂ 4 ਜਿਹੜੇ ਆ ਮੁੰਡਾ ਹੋ ਖੜੀਆ ਅਤੇ ਸੰਥਾਲ, ਇਹ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਹੈਗੇ ਸੰਥਾਲ, ਜਿਹੜਾ ਜਿਹਦੇ ਵਿੱਚੋਂ ਇਹ ਸਿੱਬੂ ਸੋਰਨ ਹੋਣੀ ਆਉਂਦੇ ਆ, ਅਤੇ ਇਹ ਜਿਹੜੀ ਡੈਮੋਗ੍ਰਾਫੀ ਹੈ, ਔਰ ਜਿਹੜਾ ਐਤਕੀ ਹਾਰਨ ਦਾ ਬੀਜੇਪੀ ਦਾ ਮੁੱਖ ਕਾਰਨ ਇਹ ਆ, ਅਦਾਨੀ ਨੂੰ ਉੱਥੇ ਵੱਡਾ ਪਾਵਰ ਪਲਾਂਟ ਲਾਉਣ ਲਈ ਦੇਣਾ, ਔਰ ਉਹਨਾਂ ਦੀਆਂ ਜ਼ਮੀਨਾਂ ਲੋਕਾਂ ਦੀਆਂ ਹੱਥ ਆਉਣੀਆਂ, ਬਹੁਤ ਸਖਤ ਵਿਰੋਧ ਸੀਗਾ ਕਹਿੰਦੇ, ਔਰ ਜ਼ਮੀਨ ਜਿਹੜੀ ਬਿਜਲੀ ਬਣਾਉਣੀ ਆ 1600 ਮੈਗਾਵਾਟ ਉਹ ਬੰਗਲਾਦੇਸ਼ ਨੂੰ ਵੇਚਣੀ ਸੀ, ਉਹ ਵੀ ਨਹੀਂ ਉਹਨਾਂ ਨੂੰ। ਇੱਕ ਗੱਲ ਜਿਹੜੀ ਜੇ ਅੱਜ ਦੇ ਰਿਜ਼ਲਟਾਂ ਨੂੰ ਜਿਹੜੇ ਸਾਡੇ ਸਾਰੇ ਸਰੋਤਿਆਂ ਨੂੰ ਦੇਖਣ ਵਾਲੀ ਗੱਲ ਹੈ ਕਿ ਝਾਰਖੰਡ ਇੱਕ ਇਹੋ ਜਿਹੀ ਜਗ੍ਹਾ ਆ ਜਿੱਥੇ 2 ਐਕਸਟ੍ਰੀਮ, ਇੱਕ ਵੱਡੇ ਵੱਡੇ ਕਾਰਪੋਰੇਟ ਬਕਾਰੋ ਅਤੇ ਕੋਲ ਮਾਈਨਿੰਗ ਮਾਫੀਆ ਵੱਡਾ ਜਿਹੜਾ ਧੰਨਵਾਦ ਦਾ, ਹੋਰ ਸਾਰੇ ਉੱਥੇ ਵੱਡੇ ਵੱਡੇ ਜਿਹੜੇ ਕਾਰਪੋਰੇਟ ਇੱਕ ਪਾਸੇ ਹੈਗੇ ਆ, ਔਰ ਜਿਹੜੇ ਅਤਿ ਗਰੀਬ ਜਿਹੜੇ ਬੰਧੂਆਂ ਮਜ਼ਦੂਰ ਜਾ ਕੇ ਸਾਰੇ ਦੇਸ਼ ਦੇ ਵਿੱਚ ਰਹਿੰਦੇ ਆ, ਜਿੱਥੋਂ ਝਾਰਖੰਡ ਤੋਂ ਮੈਂ ਖੁਦ ਜਿਹੜੀ ਰਿਸਰਚ ਕੀਤੀ ਆ 1980-81 ਦੇ ਵਿੱਚ, ਇੱਥੇ ਪੰਜਾਬ ਦੇ ਵਿੱਚ ਵੀ ਬੰਧੂਆਂ ਮਜ਼ਦੂਰ ਜਿਹੜੇ ਬੰਦ ਕਮਰਿਆਂ 'ਚ ਡੰਗਰਾਂ ਦੇ ਨਾਲ ਲੌਕ ਕਰਕੇ ਰੱਖੇ ਜਾਂਦੇ ਸੀ, ਉਹ ਸਾਰੇ ਮੁੰਡਾ ਹੋ ਖੜੀਆ ਇਹ ਟ੍ਰਾਈਬ ਜਿਨ੍ਹਾਂ ਨੇ ਅੱਜ ਤੀਰ ਮਾਰਿਆ ਆ, ਇਹ ਉਹ ਆਦਿਵਾਸੀ ਆ। ਠੀਕ ਹੈ ਡਾਕਟਰ ਗਰਗ, ਮੈਂ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਇੱਕ ਸਵਾਲ ਤੁਹਾਨੂੰ ਜ਼ਰੂਰ ਪੁੱਛਣਾ ਚਾਹੁੰਦਾ। RJD ਲਾਲੂ ਪ੍ਰਸਾਦ ਯਾਦਵ ਅਤੇ ਇੱਕ ਪਾਸੇ ਸੁਰੇਨ ਹੋਰਾਂ ਦੀ ਪਾਰਟੀ, ਦੋਨੋਂ ਕਰਪਸ਼ਨ 'ਚ ਘਿਰੇ ਹੋਏ, ਇੱਕ ਪਾਸੇ ਕਾਂਗਰਸ, ਜਿੱਤ ਕਹਿੰਦੀ ਹੋਈ ਹੈ? ਦੇਖੋ ਗੱਲ ਇਹ ਨਹੀਂ ਹੈ ਵੀ ਜਿੱਤ ਤਾਂ ਹੋਈ ਹੈ ਇਹ ਗੱਠਜੋੜ ਦੀ, ਇਹਦੇ ਵਿੱਚ ਜਿਹੜਾ ਸੁਰੇਨ ਹੈ ਉਹਦੀ ਜਿੱਤ ਵੱਡੀ ਹੈ। ਉਹਦਾ ਕਾਰਨ ਕੀ ਹੈ, ਜਿਹੜਾ ਸਿੱਬੂ ਸੁਰੇਨ ਸੀ ਨਾ, ਇਹ ਆਦਿਵਾਸੀਆਂ ਦਾ ਬੜਾ ਪਾਪੂਲਰ ਲੀਡਰ ਹੈ ਐਕਚੁਲੀ, ਇਹਨੇ ਬਹੁਤ ਸਫ਼ਰ ਕਰਿਆ ਹੋਇਆ, 70ਵਿਆਂ ਦੇ ਵਿੱਚ ਲਗਾਤਾਰ ਇਹ ਆਦਿਵਾਸੀਆਂ 'ਚ ਕੰਮ ਕਰਦਾ ਰਿਹਾ ਸਿੱਬੂ ਸੁਰੇਨ, ਉਹਦਾ ਮੁੰਡਾ ਹੈ। ਅਤੇ ਜੇ ਇਹ ਜਿੱਤ ਜਿਹੜੀ ਹੋਈ ਹੈ ਇਹ ਉੱਥੋਂ ਦੇ ਆਦਿਵਾਸੀਆਂ ਦੇ ਨਾਲ ਜਿਹੜਾ ਧੱਕਾ ਮਹਿਸੂਸ ਹੁੰਦਾ ਸੀ, ਹਾਲਾਂਕਿ ਸਾਡੇ ਅੱਜ ਹਰ ਕਮਿਊਨਿਟੀ ਨੂੰ ਹਰ ਗਰੁੱਪ ਨੂੰ ਐਸੋਸੀਏਟ ਕਰਤਾ ਲੀਡਰਾਂ ਨਾਲ, ਕਿਉਂਕਿ ਉਹ ਬੰਦੇ ਤਾਂ ਪਾਵਰ ਨਹੀਂ ਨਾ ਰਹੇ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਅਕਾਲੀ ਨੇ, ਚਾਹੇ ਕੋਈ ਰੀਜਨਲ ਪਾਰਟੀ ਹੈ, ਉਹਨਾਂ ਦੇ ਪਰਿਵਾਰ ਹੀ ਉੱਥੇ ਰਾਜ ਕਰਦੇ ਨੇ, ਲੋਕ ਤਾਂ ਉਹਨਾਂ ਦੇ ਪਿੱਛੇ ਲਾਉਂਦੇ ਨੇ, ਉਹ ਚਾਹੇ ਧਰਮ ਦੇ ਨਾਂ 'ਤੇ ਲਾਉਣ, ਚਾਹੇ ਉਹ ਜਾਤ ਪਾਤ ਦੇ ਨਾਂ 'ਤੇ ਲਾਉਣ, ਚਾਹੇ ਉਹ ਖਿੱਤੇ ਦੇ ਨਾਂ 'ਤੇ ਲਾਉਣ, ਚਾਹੇ ਬੋਲੀ ਦੇ ਨਾਂ 'ਤੇ ਲਾਉਣ, ਪਰ ਫਿਰ ਵੀ ਜਿਹੜਾ ਆਦਿਵਾਸੀ ਏਰੀਆ ਸਭ ਤੋਂ ਵੱਡਾ ਦੁਖਾਂਤ ਇਹ ਹੈ, ਦੋ ਨਾਲ ਨਾਲ ਨੇੜੇ ਨੇੜੇ ਮਤ ਕਹਿ ਲਓ ਨਾਲ ਜੁੜਦੇ ਤਾਂ ਨਹੀਂ, ਇਹ ਦੋ ਸੂਬੇ ਨੇ ਉੜੀਸਾ, ਉੜੀਸਾ ਦੇ ਵਿੱਚ ਮੈਦਾਨ ਤਾਲੇ ਨੂੰ ਇੱਦਾਂ ਹੀ, ਕਿਉਂਕਿ ਇੱਥੇ ਕਾਨਾਂ ਬਹੁਤ ਨੇ ਸਾਰੇ ਪਾਸੇ, ਆਪਾਂ ਪੜ੍ਹਦੇ ਹਾਂ ਝੜੀਆ ਅਤੇ ਰਾਣੀਗੰਜ ਦੀਆਂ ਕਾਨਾਂ, ਆਪਾਂ ਬਚਪਨ 'ਚ ਇਤਿਹਾਸ 'ਚ ਵੀ ਭੂਗੋਲ 'ਚ ਪੜ੍ਹਦੇ ਹਾਂ, ਇੱਥੇ ਬੜੇ ਖਣਿਜ ਨੇ, ਬਹੁਤ ਅਮੀਰ ਏਰੀਆ, ਔਰ ਬਹੁਤ ਅਮੀਰ ਹੋਣ ਕਰਕੇ ਗਰੀਬ ਨੇ, ਕਿਉਂਕਿ ਇਹਨਾਂ ਦੇ ਜਿਹੜੇ ਖਣਿਜ ਨੇ ਅਤੇ ਜੰਗਲ ਨੇ, ਇਹ ਬਹੁਤ ਹੀ ਵੈਲਿਊ ਹੈ ਇਹਨਾਂ ਦੀ, ਉਸ ਪੂਰੀ ਵੈਲਿਊ 'ਤੇ ਕਬਜ਼ਾ ਕਿਹਨੇ ਕਰਨਾ? ਧੰਨਾ ਸੇਠਾਂ ਨੇ। ਉੜੀਸਾ ਦੇ ਵਿੱਚ ਨਿਆਮਗਿਰੀ ਦੀਆਂ ਪਹਾੜੀਆਂ ਦੇ ਵਿੱਚ ਮੈਦਾਨਤਾਂ ਨੂੰ ਠੇਕਾ ਦਿੱਤਾ, ਮੈਦਾਨਤਾਂ ਵਾਲੇ ਚਲੇ ਗਏ,
और उन्होंने ग्राम सभावान ने उन्होंने उत्थे डका तुका चुका के वापस भेजता सुप्रीम कोर्ट ने, क्योंकि फैसला कर भी ग्राम सभा के 80% वोट्स नाल थोड़े हक फैसला हो जाए तो हो जाए, नहीं ना सी वह मुल नहीं लै सके। इत्थे इन्होंने वो ना ही बदलता भी ग्राम सभा का दखलअंदाजी खत्म करी है जी पिछली सरकार ने। जो तुम ग्राम सभा की ताकत खोने की कोशिश करते हो सिर्फ इस करके तुम अंबानिया अडानिया फायदा देना है तो झारखंड तक सीमित नहीं है। यह रिएक्शन है 2022 तक जो देश है 75वां आजादी दिहाड़ा मनाएगा तो भारतीय जनता पार्टी कहती साडा टारगेट बहुत वड्डा है, पर आजादी दिहाड़े तो पहला जो टारगेट भारतीय जनता पार्टी अगर खड़ा है जी आपदे आप दुनिया की सब तो वड्डी पार्टी कहती है उसका खुनबा सुंगड़ता पाया। 2 साल में 5 सूबे हार चुकी है। ब्रेक तो वापस आ रहे होर सवाल पूछूंगा जरूर। सवाल बड़ा यह पूछ रहे हैं खेतरी सियासत के खिडारी कौमी सियासत के चैंपियंस की सिखा रहे हैं। भुल्लर साहब सवाल बड़ा साधारण है, गठजोड़ सरकार कामयाब हों? देखो साडा जिते जिते भी गठजोड़ रहा साडी सरकार तो हमेशा कामयाब रही है। कांग्रेस का तुम्हें पिछला रिकॉर्ड पता है भी जिते भी गठजोड़ रहा चाहे वह सेंटर चाहे चाहे स्टेटा चाहे तो वह कुछ क महीनों का या कुछ मैक्सीम साल डेढ़ साल का 2 साल का खेड होंगी है, हमेशा इन्होंने सरकार तोड़िया ने। और जी गल अपनी हमने सुखदेव जी उन्होंने कहा भी कांग्रेस जी है जी वो फ्रंट पर आ रही है। देखो कांग्रेस चाहे अज महाराष्ट्र है अज तीजे नंबर पर है और उत्थे जी सरकार दे विच भी आप लईए तो अज तीजे नंबर पर बैठी है और हौली हौली हाशिए तो निकल के बाहर तुसी कांग्रेस दे हार दा जश्न मना रहे हो जां तुसी आपदे आपदी हार दा तुसी मंथन करना चाहुंदे हो? मैं तुसी उन्हां वल क्यों जांदे हो? तुहाडे कोल इन्ने सूबे सीगे तुहाडा जिहड़ा राज है लगातार घटदा जा रहा, तुसी आपदे कोल दी गल करो ना, कांग्रेस तां सरवाइव ही नहीं कर पा रही। मैं एक चीज दस्सां अहीं इस चीज नूं अहीं हार नहीं अपनी समझदे, अहीं इस चीज नूं अपने कल्यां लड़ी हुई लड़ाई जिहड़ी है उह च जित समझदे हां कि असीं अज किसी दे मोढ़िआं दे उत्ते रख के जां किसी दी विसाखी बन के जिहड़ा हैगा उपर नहीं आ रहे किसी विसाखी बना के असीं अपने बलबूते दे उत्ते जिहड़ा हैगा स्टेटां दे विच जिहड़ा खड़े हो रहे हैं। हरियाणे विच जेजेपी नाल क्यों गए फिर? देखो असीं अपने बलबूते इलैक्शन लड़ी 40 सीटां असीं लैके आए और सरकार किसी होर दी नहीं बन सकती सी, कांग्रेस नहीं बना सकती सीगी और इस करके गठजोड़ कीता। गट कर सवाल गैर वाला हैगा, इत्थे गैर जाट चेहरा, झारखंड के गैर आदिवासी चेहरा, महाराष्ट्र के गैर मराठा चेहरा, एक गैर वाली सियासत है जी बीजेपी को खा रही है? नहीं इन्नी वड्डी गल नहीं है, वड्डी गल यह है कि जी सियासत है साडी हुण तां गैर भारती कहण लग पए ना, सवाल तां गैर वाला। हाँ मेजर पार्टियां ने जिहड़ियां उन्होंने जिहड़ा रीजनल एस्पीरेशनज ने उहदे रीजन च गैर जाट ज्यादा सी कहांगे क्योंकि जाट ज्यादा ने, तो जिहड़ियां रीजनल एस्पीरेशनज ने इन्हां ने नैशनल पार्टियां नूं सारियां तोड़ियां ने। ये कभी नहीं चाहुंदियां कि केंद्र जिहड़े साडे सूबे ने, हालांकि हिंदुस्तान के संविधान में तो लिखता भी इट इज़ ए यूनियन ऑफ इंडिया, इज ए इंडिया भारत अपडिक इंडिया इज ए यूनियन ऑफ स्टेट्स, पर इन यूनियन ऑफ स्टेट्स से मानते नहीं, तो कहते देश है एक तो स्टेटा टाइम साड़िया म्यूनसिपल कमेटी कमेटियां ने। इस करके जिहड़ियां खेतरी पार्टियां ने उस स्टेटा के विच ही ने उन्होंने उभर नहीं देना चाहते। अकाली कांग्रेस से बीजेपी की नीति से फर्क की है? कांग्रेस शुरू तो क्योंकि तकड़ी सी, ये जिहड़ी रीजनल पार्टी का सब तो पहला तजर्बा इत्थे देख लो तुसीं, जिहड़ी लक्ष्मण सिंह गिल की सरकार इन्हां ने सपोर्ट कर बनाई नाल दी नाल खड़ी खोली उहदी मंजी जी, तो ये कुर्सी छेती खोंदे ने अगले की। ये थोड़े जे रिजिड ने कॉम्प्रोमाइज़ करन च क्योंकि ज़्यादा देर राज करते रहे हैं, तो इन्हां च ये आ वी असीं बहुत सियाने आ साडे कोल बहुत कुछ है इस करके बहुत सूबे। बीजेपी इस वक्त तिखी होगी भी असीं तां 1980 दो सीटां सीगियां, असी कम्युनलिज्म के नाते भावें जित लिया पर लोगों को नाल लीए, ये खेतरी पार्टी को नाल लेके विचों खाना शुरू कर देंगे। जिहड़ी शिवसेना इन्हां नाल टुटी है वो टुटी तो भी पहले कितने से वड्डी पार्टी से हुण छोटी रह गई, अकालियों का भी यही हशर होना सी, ये पंजाब च कहिंदे भी रहे ने। फिर अकालियों को खुश होना चाहिए अज हैं, अकालियों को खुश होना चाहिए अज कादे च हुण जिहड़े नतीजे आ रहे आदे विच तो रहिंदी ने क्योंकि बीजेपी तो हुण पर तोड़ रही आपदे, जे पंजाब की गल असीं कहिंदे जिवें तुसीं रीजनल पार्टियां की, बीजेपी तो पर तोड़दी भी इन्हां नूं कोई सिख चेहरे मिल जाणे ने अकालियों नूं फट्टे भी ला देनी है। अकालियों के कोल अजे उन्हां नूं लगदा भी साडे अंदर वह भी टुट गया वह भी टुट गया वह भी टुट गया हुण की करिए। सो यह रीजनल पार्टियां नूं नहीं उठन देना चाहुंदियां दोनों पार्टियां, यह केंद्रीवाद वल वधदियां ने। अज चाहे असीं कश्मीर की गल करिए इन्हां ने 370 तोड़ी है, उन्होंने 370 का वैसे ही मलिया करता सी बिना तोड़े, सारे जिहड़े विषय से उन्होंने जिहड़े आपदे विषय से उन्होंने चक चक के वो कंकरेंट लिस्ट ले जाए गए। इदां ही इत्थे इत्थे पंजाब दा सड़कां सड़कां दे उत्ते जिहड़ी हैगी है नैशनल टोल लगेगी, नैशनल हाईवे बनाते क्योंकि पैसा उन्हां कोल है, सेहत मैडिकल एजुकेशन कंकरेंट लिस्ट से, एजुकेशन कंकरेंट लिस्ट से, तुसीं कीहड़ी गल एग्रीकल्चर दे भा कंकरेंट लिस्ट से, हुण आ पुलिस भी आ CRP बुलाई है पंजाब सरकार ने। सो जद तुसीं हर विषय जिहड़ा GST जिहड़े टैक्स तुसीं इकट्ठे करने कंकरेंट लिस्ट से,
ਤੁਸੀਂ ਕਿਸੇ ਦਾ ਕੋਈ ਰੈਜ਼ੀਡੈਂਟ ਡਿਸਾਈਡ ਕਰਨਾ ਫਿਰ ਉਹਨੂੰ ਕੰਟੈਂਟ ਲਿਸਟ 'ਤੇ ਲੈ ਜਾਣਗੇ। ਹੁਣ ਜਿਵੇਂ ਆਹ ਆਇਆ ਨਾ ਐਨ ਆਰ ਸੀ ਉਹਦੇ ਵਿੱਚ ਅਲਟੀਮੇਟਲੀ ਡੋਮੀਸਾਈਲ ਤਾਂ ਪਹਿਲਾਂ ਹੀ ਹੋਇਆ। ਇਹਦੇ ਵਿੱਚ ਕੀ ਹੈ ਕਿ ਦੋਨੇ ਪਾਰਟੀਆਂ ਕੇਂਦਰੀਵਾਦ ਦੀਆਂ ਹੈਗੀਆਂ ਨੇ ਧਾਰਨੀ, ਇਹ ਕਹਿੰਦੀਆਂ ਨੇ ਇੱਕ ਤਕੜਾ ਇੰਡੀਆ ਅਤੇ ਜਿਹਦੇ ਵਿੱਚ ਉਤਲੇ ਧੰਨਾ ਸੇਠ ਨੇ ਜਿਹੜੇ ਉਹ ਰਾਜ ਕਰਨ, ਥੱਲੇ ਵਾਲੇ ਇਹਨਾਂ ਦੀ ਰਿਆਇਆ ਬਣ ਕੇ ਰਹਿਣ। ਬੀਜੇਪੀ ਇਹ ਨਾਲ ਉਹਦੇ 'ਚ ਧਰਮ ਜੋੜ ਕੇ ਵੀ ਨਹੀਂ ਇਹ ਹਿੰਦੂ ਸਟੇਟ ਬਣਾਉਣੀ ਹੈ, ਅਤੇ ਕਾਂਗਰਸ ਇੰਨਾ ਓਪਨਲੀ ਨਹੀਂ ਕਹਿੰਦੀ, ਇਹਨਾਂ ਦੇ ਵੀ ਬੰਦੇ ਕਮਨਲ ਤਾਂ ਹੈਗੇ ਨੇ ਪਰ ਇਹ ਓਪਨਲੀ ਨਹੀਂ ਕਹਿ ਸਕਦੇ। ਹੁਣ ਕਮਨਲ ਏਜੰਡਾ ਨਹੀਂ ਚੱਲੂਗਾ? ਚੱਲੂਗਾ ਕਮਨਲ ਏਜੰਡਾ ਮੇਰਾ ਖਿਆਲ ਨਹੀਂ ਹਿੰਦੁਸਤਾਨ 'ਚ ਇੰਨਾ ਚੱਲ ਸਕੇ ਜਿੰਨਾ ਇਹਨਾਂ ਨੂੰ ਜੋੜ ਵਾਲੇ ਜਿਹੜਾ ਐੱਨ ਆਰ ਸੀ ਸੀ ਅਤੇ CAA ਸੀ ਇਹਦੇ ਵਿੱਚ ਇਹਨਾਂ ਦੀ। ਕੱਲ੍ਹ ਮਾਫ ਕਰਨਾ, ਮੋਦੀ ਸਾਡੇ ਪ੍ਰਧਾਨ ਮੰਤਰੀ ਨੇ ਔਰ ਮਾਨਣੀ ਪ੍ਰਧਾਨ ਮੰਤਰੀ ਜੀ, ਅਸੀਂ ਇੱਜ਼ਤ ਵੀ ਕਰਦੇ ਹਾਂ, ਪਰ ਕੱਲ੍ਹ ਉਹਨਾਂ ਨੇ ਜੋ ਕਿਹਾ ਵੀ ਇਹ ਕਾਂਗਰਸ ਅਤੇ ਅਰਬਨ ਨਕਸਲ ਕਰ ਰਹੇ ਨੇ। ਅਰਬਨ ਨਕਸਲ ਜਿਨ੍ਹਾਂ ਨੂੰ ਕਹਿੰਦੇ ਵੀ ਨੇ ਉਹ ਬੜੇ ਮੁੱਠੀ ਭਰ ਨੇ, ਅਤੇ ਜਿਹੜੇ ਕਾਂਗਰਸੀ ਨੇ ਉਹ ਤਾਂ ਅੱਗੇ ਆਏ ਹੀ ਨਹੀਂ। ਕਾਂਗਰਸੀ ਤਾਂ ਸਿਰਫ ਅਖਬਾਰਾਂ ਦਾ ਸਟੇਟ ਰਹੇ, ਹੁਣ ਕਹਿੰਦੇ ਨੇ ਵੀ ਅਸੀਂ ਜਲੂਸ ਕੱਢਾਂਗੇ, ਅਸੀਂ ਸ਼ਾਂਤੀ ਕਰਾਂਗੇ। ਇਹ ਤਾਂ ਸਟੂਡੈਂਟ ਅੱਗੇ ਆਇਆ, ਉਹਦੇ ਹਿੰਦੂ ਵੀ ਆ, ਮੁਸਲਮਾਨ ਵੀ ਆ, ਸਿੱਖ ਵੀ ਆ, ਇਸਾਈ ਵੀ ਆ। ਉਹ ਕਹਿੰਦੇ ਨਹੀਂ, ਹਿੰਦੁਸਤਾਨ ਐਂ ਨਹੀਂ ਚੱਲੇਗਾ, ਹਿੰਦੁਸਤਾਨ ਦੇ ਵਿੱਚ ਨਾਗਰਿਕਤਾ ਧਰਮ ਦੇ ਬੇਸ 'ਤੇ ਨਹੀਂ ਦਿੱਤੀ ਜਾ ਸਕਦੀ, ਸੈਕੂਲਰ ਬੇਸ 'ਤੇ ਦਿੱਤੀ ਜਾਊ, ਸੰਵਿਧਾਨਕ ਬੇਸ 'ਤੇ ਦਿੱਤੀ। ਰਸਮਨਜੀਤ ਸਿੰਘ, ਜਿਹੜੀ ਗੱਲ ਡਾਕਟਰ ਗਰਗ ਕਹਿ ਰਹੇ ਹੈਗੇ, ਹਾਲਾਂਕਿ ਰਾਮਲੀਲਾ ਮੈਦਾਨ ਦੀ ਰੈਲੀ ਦਾ ਜ਼ਿਕਰ ਕਰ ਰਹੇ ਹੈਗੇ ਆ, ਜਿਹੜੇ ਕੌਮੀ ਮੁੱਦੇ ਹੈਗੇ ਆ, ਚਾਹੇ ਧਾਰਾ 370 ਹੋਵੇ, ਚਾਹੇ NRC ਦੀ ਗੱਲ ਹੋਵੇ, ਚਾਹੇ CAA ਦੀ ਗੱਲ ਹੋਵੇ, ਕੀ ਉਹ ਖੇਤਰੀ ਸਿਆਸਤ ਦੇ ਨਾਲ ਉਹਨਾਂ ਨੂੰ ਜੋੜਨਾ ਜਾਇਜ਼ ਹੈਗਾ? ਦੇਖੋ, ਕਈ ਜਗ੍ਹਾ ਜੁੜੂਗੀ, ਕਈ ਜਗ੍ਹਾ ਨਹੀਂ ਜੁੜੂਗੀ। ਨਹੀਂ, ਝਾਰਖੰਡ ਦੇ ਵਿੱਚ ਅਸਰ ਹੋਇਆ ਉਸ ਚੀਜ਼? ਨਹੀਂ ਹੋਇਆ। ਧਾਰਾ 370 ਅਸਰ ਹੋਇਆ? ਨਹੀਂ ਨਹੀਂ। ਰਾਮ ਮੰਦਿਰ ਦਾ ਮੁੱਦਾ ਜਿਹੜਾ ਉੱਥੇ ਜਾ ਕੇ ਅਨਾਊਂਸ ਕੀਤਾ ਗਿਆ ਸੀ, ਗਗਨ ਚੁੰਬੀ ਬਣੂਗਾ? ਇਸ ਤਰ੍ਹਾਂ ਨਹੀਂ। ਦੇਖੋ, ਜੁੜਦੀ ਵੀ ਹੈ, ਨਹੀਂ ਵੀ ਹੈ, ਇੰਝ ਉਹਨੂੰ ਬਲੈਂਡ। ਉੱਥੇ 14% ਦੇ ਕਰੀਬ ਕਰੀਬ ਮੁਸਲਮਾਨ ਹੈ, ਕਿਉਂ ਨਹੀਂ ਜੁੜੀ ਹੋਊਗੀ ਧਾਰਾ 370 ਬਈ? ਬਿਲਕੁਲ ਜੁੜੀ ਹੋਊਗੀ। ਇਸ ਵੇਲੇ ਸਾਰਾ ਦੇਸ਼ ਦਾ ਮੁਸਲਮਾਨ ਜਿਹੜਾ ਸੜਕਾਂ ਦੇ ਉੱਤੇ ਆਇਆ ਹੋ, ਇਸ ਕਰਕੇ ਕਿ ਤੁਸੀਂ ਉਹਨਾਂ ਨੂੰ ਡਿਸਕ੍ਰੀਮੀਨੇਟ ਕਰ ਰਹੇ ਹੋ। ਇਹ BJP ਜੋ ਮਰਜ਼ੀ ਕਹੀ ਜਾਵੇ, ਪਰ ਉਹਨਾਂ ਨੂੰ ਲੱਗਦਾ ਕਿ ਸਾਨੂੰ ਕਰ ਰਿਹਾ, ਸਾਨੂੰ ਇਹ ਥੋੜ੍ਹਾ ਜਿਹਾ ਸੈਕੰਡ ਰੇਟ ਸਿਟੀਜ਼ਨ ਬਣਾਉਣਾ ਚਾਹੁੰਦੇ ਆ। 4% ਉੱਥੇ ਕ੍ਰਿਸਚੀਅਨ ਵੀ ਆ, ਕ੍ਰਿਸਚੀਅਨ ਵੀ ਘੱਟ ਗਿਣਤੀਆਂ, 14-18% ਤਕਰੀਬਨ ਮੈਂ ਜੋੜ ਰਿਹਾ ਸੀ, ਉਹ ਬਣ ਰਹੀ ਹੈ ਉਹਨਾਂ ਦੀ ਪਾਪੂਲੇਸ਼ਨ। 67% ਹਿੰਦੂ ਹੈ ਵੈਸੇ ਉੱਥੇ, ਪਰ ਉਹ ਵਿੱਚੋਂ ਕੱਟੇ ਗਏ ਦੇਖੋ ਤਾਂ। 26% ਜਿਹੜੇ ਆ ਓਵਰਆਲ ਕੁਛ ਜਿਹੜੇ ਟ੍ਰਾਈਬਲ ਹੈ ਨਾ, ਕੁਛ ਕ੍ਰਿਸਚੀਅਨ ਹੋਣਗੇ, ਕੁਛ ਹਿੰਦੂ ਹੋਣਗੇ, ਇਸ ਕਿਸਮ ਦਾ ਉੱਥੇ ਹੋਊਗਾ, ਪਰ ਉਹ 26% ਆਪਣੇ ਆਪ 'ਚ ਕਾਫੀ ਵੱਡੀ ਗਿਣਤੀ ਹੁੰਦੀ ਆ ਆਦਿਵਾਸੀਆਂ ਦੀ। ਇਹ ਕੁੱਲ ਮਿਲਾ ਕੇ ਜਿਹੜੀਆਂ ਇਹਨਾਂ ਗੱਲਾਂ ਦਾ ਅਸਰ ਤਾਂ ਹੋਇਆ ਹੋਊਗਾ, ਪਰ ਜਿਹੜੀ ਆਦਿਵਾਸੀਆਂ 'ਚ ਮੁੱਖ ਤੌਰ 'ਤੇ ਜਿਹੜੀ ਗੱਲ ਗਈ ਆ ਕਿ ਸਾਡੇ ਨਾਲ ਵਾਅਦੇ ਕੀਤੇ ਸੀਗੇ, ਸਾਨੂੰ ਜੋਬਾਂ ਇੰਪਲਾਇਮੈਂਟ ਦੇਣ ਦਾ ਵਾਅਦਾ ਕੀਤਾ ਸੀਗਾ, ਸਾਨੂੰ ਇਹ ਕੀਤਾ ਸੀਗਾ ਵੀ ਅਸੀਂ ਤੁਹਾਨੂੰ ਅਵਿਕਸ਼ਨ ਜਿਹੜੀ ਆ ਉਹਨਾਂ ਨੂੰ ਅਦਾਨੀਆਂ ਅੰਬਾਨੀਆਂ ਨੂੰ ਖੁੱਲ੍ਹੀ ਖੇਡ ਨਹੀਂ ਖੇਡਣ ਦਿਆਂਗੇ। ਔਰ ਇੱਕ ਵੱਡਾ ਰੋਸ ਕਿ ਜਦੋਂ ਲੈਂਡ ਐਕੁਜੀਸ਼ਨ ਐਕਟ ਨੂੰ ਇਹਨਾਂ ਨੇ ਡਲਿਊਟ ਕੀਤਾ, ਜਦੋਂ ਉਸ ਨੂੰ ਉਹਦੇ 'ਚ ਜਿਹੜੀ ਮਰਜ਼ੀ ਜਿਹੜੀ ਲੈਣੀ ਸੀ, ਲੋਕਾਂ ਦੀ ਸਹਿਮਤੀ ਲੈਣੀ ਸੀ, ਉਸ ਨੂੰ ਕਹਿਤਾ ਕਿ ਕੋਈ ਨਹੀਂ, ਲੋਕਾਂ ਨੇ ਕੌਮੀ ਏਜੰਡੇ ਨੂੰ ਨਕਾਰਿਆ ਫਿਰ ਇਹਦਾ? ਇਹ ਨਹੀਂ, ਦੇਖੋ ਅਸਰ ਤਾਂ ਹੋਇਆ ਕੌਮੀ ਏਜੰਡੇ ਦਾ, ਪਰ ਸਵਾਲ ਇਸ ਕਰ, ਅਮਿਤ ਸ਼ਾਹ ਅਤੇ ਨਰਿੰਦਰ ਮੋਦੀ ਦੀ ਜੋੜੀ ਨੇ ਤਕਰੀਬਨ 60 ਹਲਕੇ ਕਵਰ ਕੀਤੇ ਆ, ਉਹ ਉਹਨਾਂ ਜ਼ਿੰਮੇਵਾਰੀ ਤੈਅ ਨਹੀਂ ਹੋ ਸਕਦੀ ਇਸ 'ਤੇ? ਮੈਂ ਤਾਂ ਕਹਿੰਦਾ ਉਹ ਤਾਂ ਰਿਜੈਕਟ ਹੋ ਹੀ ਗਏ ਆ, ਉਹ ਜਿੰਨਾ ਮਰਜ਼ੀ ਜ਼ੋਰ ਲਾਈ ਜਾਣ। ਲੋਕਾਂ ਨੇ ਕਿਹਾ, ਲੋਕਾਂ ਨੇ ਇੱਕ ਗੱਲ ਮੈਂ ਹੋਰ ਤੁਹਾਨੂੰ ਸਾਫ਼ ਕਹਿ ਦੇਣਾ, ਜਿਹੜੀ ਤੁਸੀਂ ਪੁੱਛਣੀ ਚਾਹੁੰਦੇ ਆ ਕਿ ਜਿਹੜਾ ਜਾਦੂ ਜਿਹੜਾ ਜਿਹੜੀ ਵਾਰ ਵਾਰ ਜਾਦੂ ਜਿਹੜਾ ਵੋਟਰਾਂ ਦੇ ਸਿਰ ਦੇ ਉੱਤੇ ਸਿਰ ਚੜ੍ਹ ਕੇ ਬੋਲਦਾ ਸੀਗਾ ਅਮਿਤ ਸ਼ਾਹ ਦਾ, ਤਾਂ ਨਹੀਂ ਸੀ ਉਹਨਾਂ ਜਿੰਨਾ ਮੋਦੀ ਜੀ ਦਾ, ਉਹ ਜਾਦੂ ਹੁਣ ਹੌਲੀ ਹੌਲੀ ਖਤਮ ਹੋਣ ਲੱਗਿਆ। ਉਹ ਕੱਲ੍ਹ ਦੀ ਜਿਹੜੀ 1 ਘੰਟਾ 37 ਮਿੰਟ ਦੀ ਸਪੀਚ ਸੀਗੀ, ਇੰਨੇ ਸਪੀਚਲੈਸ ਹੋਏ ਹੋਏ ਸੀ, ਭਾਵੇਂ ਜ਼ੋਰ ਪੂਰੇ ਸਰੀਰ ਦਾ ਵੀ ਲਾ ਰਹੇ ਸੀ, ਹੱਥ ਵੀ ਅੱਗੇ ਨਾਲੋਂ ਜ਼ਿਆਦਾ ਉੱਚਾ ਮਾਰ ਰਹੇ ਸੀਗੇ, ਪਰ ਇਹ ਪਲੱਗ ਗਿਆ ਸੀਗਾ ਕਿ ਪ੍ਰਧਾਨ ਮੰਤਰੀ ਜੀ ਹੁਣ ਸਪੀਚਲੈਸ ਹੋ ਰਹੇ ਆ ਹੌਲੀ ਹੌਲੀ, ਕਿਉਂਕਿ ਜਵਾਬਦੇਹੀ ਜਿਹੜੀ ਤੈਅ ਹੋ ਰਹੀ ਆ, ਲੋਕ ਪੁੱਛ ਰਹੇ ਆ, ਉਹਨਾਂ ਕੋਲ ਕੋਈ ਜਵਾਬ ਨਹੀਂ। ਔਰ ਇਸੇ ਕਰਕੇ ਉਹਨਾਂ ਦੇ ਭਾਸ਼ਣਾਂ ਦਾ ਅਸਰ ਬਹੁਤ ਨੈਗਲੀਜੀਬਲ ਜਾ ਕੇ ਝਾਰਖੰਡ ਦੇ ਵਿੱਚ ਹੋਇਆ। ਸੁਦੇਸ਼ ਰੋਪੜ, ਵੈਸੇ ਸਵਾਲ ਆ ਜਿਹੜਾ ਤੁਹਾਨੂੰ ਨਹੀਂ ਪੁੱਛਣਾ ਮੰਨਦਾ, ਤੁਸੀਂ ਵਿਰੋਧੀ ਧਿਰ 'ਚ ਬੈਠੇ ਹੋ, 24 ਸੀਟਾਂ ਰਾਹੁਲ ਗਾਂਧੀ ਅਤੇ ਪ੍ਰਿਅੰਕਾ ਗਾਂਧੀ ਹਰਾਂ ਨੇ ਕਵਰ ਕੀਤੀਆਂ ਉੱਥੇ ਝਾਰਖੰਡ ਦੇ ਵਿੱਚ। ਸਵਾਲ ਇਹ ਹੈਗਾ, ਤੁਹਾਡਾ ਜਾਦੂ ਚੱਲ ਰਿਹਾ ਜਾਂ ਮੋਦੀ ਸ਼ਾਹ ਦਾ ਜਾਦੂ ਫੇਲ ਹੋ ਰਿਹਾ? ਦੇਖੋ, ਗੱਲ ਇਹ ਹੈ ਵੀ ਸਭ ਤੋਂ ਪਹਿਲਾਂ ਤਾਂ ਮੈਂ ਨਾ ਇੱਕ ਭੁੱਲਰ ਸਾਹਿਬ ਦੀ ਗੱਲ ਦਾ ਜਵਾਬ ਦੇਣਾ ਚਾਹੂੰਗਾ ਵੀ ਇਹ ਕਹਿੰਦੇ ਵੀ ਕਾਂਗਰਸ ਉਹ ਹੈ, ਇਹ ਆਪ ਗਿਣ ਲੈਣ ਵੀ NDA ਦੇ ਵਿੱਚ ਇਹਨਾਂ ਨਾਲ ਕਿੰਨੇ LIC ਤਾਂ ਹੁਣ ਕਿੰਨੇ ਰਹਿ ਗਏ, ਕਿੰਨੇ ਇਹਨਾਂ ਨੂੰ ਛੱਡ ਕੇ ਚਲੇ ਗਏ ਤਾਂ ਕਿੰਨੇ ਛੱਡਣ ਨੂੰ ਤਿਆਰ ਬੈਠੇ ਆ। ਇਸ ਕਰਕੇ ਐਵੇਂ ਕਿਸੇ 'ਤੇ ਕਹਿੰਦੇ ਉਂਗਲ ਚੱਕਣ ਤੋਂ ਪਹਿਲਾਂ ਆਪਣੇ ਵੱਲ ਦੇਖਣਾ ਚਾਹੀਦਾ ਵੀ ਅਸੀਂ ਤਾਂ 10 ਸਾਲ UPA ਦੀ ਸਰਕਾਰ ਪੂਰੀ ਆਪਦੇ LIC ਨੂੰ ਨਾਲ ਲੈ ਕੇ ਚਲਾ ਕੇ ਹਟੇ ਹਾਂ। ਦੂਜੀ ਗੱਲ ਜਿਹੜੀ ਤੁਸੀਂ ਗੱਲ ਕਹੀ ਹੈ, ਦੇਖੋ ਗੱਲ ਇਹ ਹੈ ਵੀ ਜੇ ਅੱਜ ਵੋਟਾਂ ਕਾਂਗਰਸ ਨੂੰ ਪਈਆਂ ਨੇ ਜਾਂ ਉੱਥੋਂ ਦੇ LIC ਸਾਡਾ ਜਿਹੜਾ ਹੈਗਾ JMM ਅਤੇ ਕਾਂਗਰਸ ਅਤੇ ਪਲੱਸ RJD ਦਾ LIC ਨੂੰ ਪਈਆਂ ਨੇ, ਉਹਦੇ ਸਾਰਿਆਂ ਦੀ ਕਲੈਕਟਿਵਲੀ ਜਿਹੜਾ ਸੀਗਾ ਉਹਨਾਂ ਨੇ ਕੰਮ ਕੀਤਾ। ਪਰ ਦੂਜੀ ਗੱਲ ਮੈਂ ਇੱਕ ਗੱਲ ਬੜੀ ਸਪਸ਼ਟ ਤੌਰ 'ਤੇ ਕਹਿਣੀ ਚਾਹੂੰਗਾ ਵੀ ਉੱਥੇ ਜਿੰਨੀਆਂ ਰੈਲੀਆਂ ਕੀਤੀਆਂ, 9 ਤੋਂ ਵੱਧ ਤਾਂ ਪ੍ਰਾਈਮ ਮਿਨਿਸਟਰ ਸਾਹਿਬ ਨੇ ਕੀਤੀਆਂ, ਔਰ ਜੇ ਉਹਨਾਂ ਦਾ 55 ਮਿੰਟ ਦਾ ਭਾਸ਼ਣ ਹੁੰਦਾ ਸੀ, 50 ਮਿੰਟ ਉਹ ਸੈਂਟਰਲ ਜਿਹੜੀਆਂ ਆਪਦੀਆਂ ਪਾਲਿਸੀਆਂ 'ਤੇ, ਚਾਹੇ ਉਹ ਐੱਨ
चाहे वह सी ए सी चाहे वह 370 से चाहे वह राम मंदिर से बोलते सी बट वह जिहड़ा सीगा उन्हां दा वह जादू उत्थे नहीं चलिया। यह मुद्दा तो आखिरी गेट दे विच ज्यादा उभरिया हैगा, असीं इहनूं ज्यादा ना टारगेट करिए गलत हो जूगा। नहीं गलत नहीं, देखो गल इह उन्होंने मैं कहिंदा तुसीं उन्होंने भाषण कढ लो, उन्होंने टोटली आपदे जिहड़ा सेंटर दे तुसीं कह सकदे हो कौमी एजेंडा उन्होंने रखिआ, कौमी एजेंडे दे उत्ते चलदे सी तुसीं कह सकदे हो। के पी सिंह मैं आउट ऑफ टर्न निक्की जी इंटरवेंशन चाहुंदा, एक तो ये कि जेडे कांग्रेस वाले साढ़े भाई है ना कहिंदे आ कि देखो असी थोड़ियां सीटां लड़ियां सी, असी जितने भी थोड़े ताइयां असी घट जितते, ये गल नहीं है। इन्हां नूं 31 सीटां अलॉट होईआं सी जिहदे चों 13 जितते आ, जित रहे आ जाने जो लीड दिख रही है, और इहदी प्रपोर्शन जिहड़ियां 50 सीटां झारखंड मुक्ति मोर्चा लड़े आ तो वह उन्हां चों 26 के 27 दे विच आ गए। इहदा मतलब है कि विलिंग रेट इहदे करके कि अजे कांग्रेस नूं बहुत करन दी लोड़ है। दूजी गल जिहड़ी इंपोर्टेंट आपां मिस कर रहे हां, इस बारी भी वोट परसेंटेज बीजेपी का 2% वध्या, तुसीं इह मत भुल्लो, इह नहीं कि उन्होंने चक के बरा मारिया। इस करके जिहड़ी जोड़ तोड़ दे विच गल होई है इसे तरीके नाल जे एम एम खुश हो गए जे हाँ हाँ जे एम एम इसे तरीके जे एम एम कांग्रेस का भी 2% वोट वध्या, जिहड़े बाकी इंडिपेंडेंट छोटिया पार्टियां सीगियां उन्हां दा वोट 5% घटिया। इहदा मतलब इह है कि जिहड़ी वोट जिहड़ी उत्थे दी ध्रुवीकरण बहुत हो रहा, बहुत हो रहा। होर छोटा ब्रेक लवांगे, ब्रेक तों वापस आवांगे। इह सियासत दा मतलब बहुत वड्डा हैगा, जो तीर जिथों चलदा हैगा वो तीर है कितने कितने जाके बजेगा, सवाल इतने आकर रुकता है क्योंकि बीजेपी ने बहुत वड्डे वड्डे दावे किए हैं। उन्होंने दावे के विचाले कि बीजेपी दी नीतियां सूबा सियासत दे विच फिट बैठ रही कि नहीं बैठ रही, ये अपने आप सवाल हैगा क्योंकि 2022 बहुत ज़्यादा दूर नहीं है। तो अगले आने वाली विधानसभा चोणा दिल्ली भी उन्होंने हैगा, केरला भी हैगा, वैसट बंगाल भी हैगा, बहुत सारे सूबे है जिन्हें चोणा होनी है, पुडुचेरी भी है, बिहार भी है, असम भी है, केरल भी है, तमिलनाडु भी है, पश्चिम बंगाल भी है, बहुत सारे सूबे है जिन्हों में हजे इम्तिहान होना 2022 तक एक बाग कितने जाकर रुकेगा। ब्रेक तो वापस आके फिर सवाल पूछा गया। खेतरी सियासत के खिडारी कौमी सियासत के चैंपियनस की सिखा रहे पुलर साहब, वड्डी पार्टी वोट शेयर वाधा पिया तुहाडा, उसके बावजूद तुहाडा कुनबा सुंगड़ता पिया, तुसीं हुण खुश होवोगे मंथन करोगे की करोगे? देखो इस तरह है कि कुनबा जिहड़ी सुंगड़न की गल हैगी है, मैं तुहानूं पहलां वी कहा कि जिहड़ियां रीजनल पार्टीज ने जदों कोई पार्टी पावरफुल हुंदी है सेंटर च आउंदी है उन्हां नूं अपना जिहड़ा लोकल कद है वह छोटा हुंदा नज़र आउंदा है। शायद शिवसेना ने भी यही प्रॉब्लम रही है और अज जे उत्थे भी होया तो उत्थे भी यही प्रॉब्लम रही है, लेकिन उत्थे कांग्रेस नाल समझौता होने की जी गल है क्योंकि कांग्रेस का कद उन्होंने तो छोटा हो गया, इस करके कांग्रेस समझौता करना उन्होंने जो है वारा खाता है, बीजेपी ने समझौता करना उन्होंने वारा नहीं खाता भी हाँ वड्डी पार्टी हो गई। वो कहते बीजेपी होमे बहुत आ गई। नहीं देखो होमे होमे दे देखो जी जो वड्डी पार्टी होंगी उन्हें अपना शेयर भी उन्हें ही लेना है, और अगर कांग्रेस तो छोटा रख दिया बीजेपी सूट करती थी क्योंकि हर गल एक्सेप्ट होंगी, लेकिन आज रिवर्स हो चुके। ठीक है पुलर साहब, कांग्रेस इल्जाम जिन्ना मर्जी लाई चलो, मैं तुम्हें रोकता है सियासी इल्जाम तराशियों का दौर हमेशा रहा। पुलर साहब सवाल है जो मुख्यमंत्री श्री रघुवरदास ਕਿੰਨੋ ਕਿਸੇ ਨੂੰ ਮਿਲ ਕੇ ਰਾਜੀ ਨਹੀਂ ਸੀ ਨਾ ਕਹਿੰਦੀ ਗੱਲ ਸੁਣ ਕੇ ਰਾਜੀ ਸੀ, ਸਵਾਲ ਇੱਥੇ ਆ ਕਿ ਰੁਕਦਾ ਹੈ। ਮੈਂ ਤਾਂ ਉਹੀ ਗੱਲ ਕਹੀ ਹੈ ਕਿ ਜੇ ਅੱਜ ਹਰਿਆਣੇ 'ਚ ਅਸੀਂ ਵਾਪਸ ਆਏ ਹਾਂ ਜਾਂ ਸਾਡੀ ਗੜਛੋੜ ਦੀ ਜਿਹੜੀ ਸਰਕਾਰ ਸੀ ਅਗਰ ਇਕੱਠੇ ਰਹਿੰਦੇ ਤਾਂ ਬਣ ਜਾਂਦੀ ਮਹਾਰਾਸ਼ਟਰ ਦੇ ਵਿੱਚ, ਉੱਥੇ ਵਾਪਸ ਆ ਰਹੇ ਸੀਗੇ ਅਤੇ ਮੁੱਖ ਮੰਤਰੀਆਂ ਦੀ ਉੱਥੋਂ ਦੇ ਲੋਕਲ ਲੀਡਰਸ਼ਿਪ ਹੈਗੀ ਹੈ, ਚਾਹੇ ਉਹ ਮੰਤਰੀ ਨੇ ਚਾਹੇ ਉੱਥੋਂ ਦੇ ਐੱਮ ਐੱਲ ਏ ਨੇ ਜਾਂ ਉੱਥੋਂ ਦੇ ਕਾਰਪੋਰੇਟ ਜਿਹੜੇ ਹੈਗੇ, ਉਹਨਾਂ ਦਾ ਆਪਸ ਦੇ ਵਿੱਚ ਅਗਰ ਕੰਮ ਕਰਨ ਦੀ ਸ਼ਮਤਾ ਹੈਗੀ ਹੈ ਲੋਕਾਂ 'ਚ ਮਿਲਦੇ ਨੇ ਦੂਜੀਆਂ ਪਾਰਟੀਆਂ ਦੇ ਵਿਸਾਖੀਆਂ ਦੇ ਸਹਾਰੇ ਅੱਗੇ ਵੱਧ ਰਹੇ ਹੋ, ਤੁਹਾਡਾ ਆਪਦਾ ਵਜੂਦ ਹੈ ਜਿਹੜਾ ਤੁਸੀਂ ਸੁਪਨਾ ਪਾਰ ਰਹੇ ਹੋ ਕਿ ਸਾਡਾ ਰਿਵਾਈਵਲ ਹੋ ਰਿਹਾ ਉਹ ਨਹੀਂ ਹੋ ਰਿਹਾ। ਦੇਖੋ ਕੇ ਪੀ ਜੀ ਗੱਲ ਇਹ ਹੈ ਅਸੀਂ ਜਿੱਥੇ ਵੀ ਕੋਈ ਸਮਝੌਤਾ ਕਰਦੇ ਹਾਂ ਸਮਝ ਸੋਚ ਕੇ ਕਰਦੇ ਹਾਂ, ਸਾਨੂੰ ਨਾ ਕਿਸੇ ਦੀ ਵਿਸਾਖੀ ਦੀ ਲੋੜ ਹੈ ਨਾ ਅਸੀਂ ਉਹ ਅਸੀਂ ਇਸ ਕਿਸਮ ਦੀ ਕੋਈ ਸਾਡੀ ਰਾਜਨੀਤੀ ਹੈ। ਦੂਜੀ ਗੱਲ ਜਿੱਥੇ ਜਿਹੜਾ ਸਾਡਾ ਜੀ ਐੱਮ ਐੱਮ ਹੈ, ਜੀ ਐੱਮ ਐੱਮ ਨਾਲ ਸਾਡਾ ਪੁਰਾਣਾ ਸਮਝੌਤਾ ਹੈ, ਸਾਡਾ ਹਰ ਇਲੈਕਸ਼ਨ 'ਚ ਅਸੀਂ ਜੀ ਐੱਮ ਐੱਮ ਦੇ ਨਾਲ ਲੜੇ ਹਾਂ, ਚਾਹੇ ਉਹ ਯੂ ਪੀ ਏ ਦੀ ਸਰਕਾਰ 'ਚ ਵੀ ਜੀ ਐੱਮ ਐੱਮ ਸਾਡੇ ਨਾਲ ਸੀ। ਦੂਜੀ ਗੱਲ ਇਹ ਇਨ ਇਹ ਜਿਵੇਂ ਕਹਿੰਦੇ ਆ ਨਾ ਜਿਵੇਂ ਸਾਡੇ ਬੀਜੇਪੀ ਦੇ ਪ੍ਰਵਕਤਾ ਸਾਹਿਬ ਵੀ ਇਹਨਾਂ ਨੂੰ ਸੂਟ ਕੀਤਾ ਵੱਡੇ, ਇਹਨਾਂ ਦਾ ਸਮਝੌਤਾ ਅਜਸੂ ਨਾਲ ਸੀਗਾ, ਅਜਸੂ ਇੰਡੀਪੈਂਡੈਂਟ ਲੜੀ ਹੈ ਕਾਂਗਰਸ ਨਾਲ ਨਹੀਂ ਲੜੀ ਹੈ, ਉਹ ਨਾ ਹੀ ਉਹ ਕਾਂਗਰਸ ਨਾਲ ਆਈ ਹੈ।
इस करके अजसू दे नाल सी इहनां दा समझौता सी पिछली बार, अजसू इस बार जिहड़ी हैगी उह इंडीपेंडेंट लड़ी आ, इहनां दे नाल नहीं लड़ी, क्योंकि अजसू नाल इहनां दा इंटरनल मामला भी सीटां दा रौला सी, की रौला सी जां शिवसेना नाल की रौला सी जां होर, इह इहनां दा मामला, साडा नहीं इह मामला। पर जिहड़ी तुसीं गल करदे हो सानूं किसे पसाखियां दी लोड़ नहीं, जो जिस किस्म दे जो स्टेट दे हालात है उहदे मुताबिक असीं अपनी जिहड़ी स्ट्रैटेजी बणाउणी उहदे स्ट्रैटेजी नाल लड़दे आं, इह साडी पार्टी दी स्ट्रैटेजी है। डॉक्टर गर्ग, एक सवाल विरोधी ये चक रहा है कि झारखंड छोटा जिहा सूबा 81 सीटां वाला सूबा हैगा, पंज गेड़ विच चोणां क्यों कराईआं गईआं? ये सवाल अपने आप महत्वपूर्ण है, जो आदिवासी इलाके होण होर जिहड़ा उत्थे सिक्योरिटी रीजन होण बड़ा कुछ हैगा, उसके बावजूद विरोधी तेरे सवाल चुकदे आ कि प्रधानमंत्री साहब दे साबताब दे नाल पंज गेड़ बनाए गए। देखो प्रधानमंत्री साहब दे नाल बनाए गए किवें बनाए गए, हिंदुस्तान दे इलैक्शन कमीशन दे इन्हां गल्लां ते क्वेश्चन हैगे ने कि एक स्टेट है वो जिन्नी मर्जी दुर्गम एरिया है ਤੁਸੀਂ ਉੱਥੇ ਪੰਜ ਵਾਰੀ ਨਾ ਤਾਂ ਉੱਥੇ ਕੋਈ ਬਰਫ਼ ਪੈ ਰਹੀ ਹੈ ਵੀ ਇਹੋ ਜਿਹਾ ਵੀ ਇੱਥੇ ਤਾਂ ਜੀ ਜਾਣਾ ਆਉਣਾ ਔਖਾ ਹੈ ਜਾਂ ਕੋਈ ਉੱਥੋਂ ਕੋਈ ਸੀਜ਼ਨ ਹੈ, ਤੁਸੀਂ 81 ਸੀਟਾਂ ਦੇ ਉੱਤੇ ਹਿੰਦੁਸਤਾਨ ਦਾ ਇਲੈਕਸ਼ਨ ਕਮਿਸ਼ਨ ਚੋਣ ਨਹੀਂ ਕਰਾ ਸਕਦਾ, ਜਦਕਿ 5-7 ਗੇੜਾਂ 'ਚ ਤਾਂ ਪੂਰੇ ਹਿੰਦੁਸਤਾਨ 'ਚ ਪਾਰਲੀਮੈਂਟ ਦੀ ਚੋਣ ਕਰਾਤੀ, ਇਹਨਾਂ ਲੋਕ ਸਭਾ ਦੀ ਚੋਣ ਕਰਾਤੀ। ਸੋ ਇਹ ਕਿਤੇ ਨਾ ਕਿਤੇ ਸੂਟ ਕਰਨ ਵਾਸਤੇ, ਜਿਵੇਂ ਇਲੈਕਸ਼ਨ ਕਮਿਸ਼ਨ ਨੇ ਕੀ ਕਰਿਆ, ਵੈਸਟ ਬੰਗਾਲ ਦੇ ਵਿੱਚ ਕਹਿੰਦੇ ਜੀ ਇੱਥੇ ਰੌਲਾ ਪੈ ਰਿਹਾ, ਵਾਇਲੈਂਸ ਹੁੰਦੀ ਹੈ ਅਤੇ ਰੈਲੀਆਂ ਨਹੀਂ ਹੋਣਗੀਆਂ, ਪਰ ਸੈਚਰਡੇ ਤੋਂ ਬੰਦ, ਕਿਉਂਕਿ ਫਰਾਈਡੇ ਨੂੰ ਪ੍ਰਧਾਨ ਮੰਤਰੀ ਜੀ ਨੇ ਰੈਲੀ ਕਰਨੀ ਸੀ, ਥਰਸਡੇ ਨੂੰ ਬੈਨ ਲਾਉਂਦੇ ਨੇ, ਫਰਾਈਡੇ ਵਾਲਾ ਬੈਨ ਨਹੀਂ ਲਾਇਆ, ਸੈਚਰਡੇ ਨੂੰ ਲਾਤਾ। ਸੋ ਇਹ ਇਲੈਕਸ਼ਨ ਕਮਿਸ਼ਨ ਦੀ ਨਿਰਪੱਖਤਾ ਦੇ ਉੱਤੇ ਸਵਾਲ ਹੈਗੇ ਨੇ, ਹਾਲਾਂਕਿ ਮੈਨੂੰ ਇਹ ਗੱਲ ਦਾ ਅਫਸੋਸ ਹੈ ਕਿਉਂਕਿ ਜੇ ਇਲੈਕਸ਼ਨ ਕਮਿਸ਼ਨ ਦੇ ਉੱਤੇ ਲੋਕਾਂ ਨੂੰ ਡਾਊਟ ਪੈਣ ਲੱਗ ਗਿਆ ਤਾਂ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਡੇਂਜਰ ਹੋਏਗਾ, ਔਰ ਮੈਂ ਇਹ ਨਹੀਂ ਚਾਹੁੰਦਾ ਕਿ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਜੇ ਇਲੈਕਸ਼ਨ ਮਾੜੀ ਮੋਟੀ ਉਹਦੀ ਗਲਤੀ ਵੀ ਹੈ ਉਹਨੂੰ ਕ੍ਰਿਟੀਸਾਈਜ਼ ਹੋਰ ਲੈਵਲ 'ਤੇ ਕਰਕੇ ਉਹਦਾ ਅਕਸ ਨਹੀਂ ਖਤਮ ਹੋਣਾ ਚਾਹੀਦਾ, ਕਿਉਂਕਿ ਜਿੱਦੇ ਇਲੈਕਸ਼ਨ ਕਮਿਸ਼ਨ ਦਾ ਅਕਸ ਖਤਮ ਹੋ ਗਿਆ ਉਹਦੇ 'ਤੇ ਕੁਛ ਹੋਰ ਹੀ ਹੋ ਜਾਏਗਾ। ਇਹ ਇਲੈਕਸ਼ਨ ਕਮਿਸ਼ਨ ਨੇ ਗਲਤ ਕਰਿਆ, ਇਹ 'ਚ ਕੋਈ ਡਾਊਟ ਨਹੀਂ ਹੈ, ਪੰਜ ਗੇੜਾਂ ਚੋਣ ਕਰਾਉਣੀ, ਨਾ ਇੱਥੇ ਫੋਰਸਿਸ ਦੀ ਘਾਟ ਸੀ, ਨਾ ਇੱਥੇ ਕੋਈ ਮੌਸਮ ਦਾ ਇਹੋ ਜਿਹਾ ਜ਼ਿੰਮੇਵਾਰੀ ਸੀ, ਨਾ ਉੱਥੇ ਉੱਥੋਂ ਦੀ ਕੋਈ ਇਕੋਨਮੀ ਦੀ ਇਹੋ ਜਿਹੀ ਨੀਡ ਸੀ, ਨਾ ਕੋਈ ਦੇਸ਼ ਦੇ ਵਿੱਚ ਇਹੋ ਜਿਹੀ, ਤਾਂ NRC ਤਾਂ ਹੋਣਾ ਹੈ ਵੀ, ਜੇ ਤੁਸੀਂ ਕਹੋਗੇ ਗੜਬੜ, ਇਹਦਾ ਬਹਾਨਾ ਤਾਂ ਜੇ ਪਹਿਲਾਂ ਆਇਆ ਹੁੰਦਾ ਬਣਾ ਲੈਂਦੇ ਵੀ ਗੜਬੜ ਬੜੀ ਹੈ ਜੀ, ਉਹ ਤਾਂ ਗੜਬੜ ਵੀ ਕੋਈ ਨਹੀਂ ਸੀ, 370 ਚੁੱਪ ਕਰਕੇ ਬੈਠੀ ਸੀ ਉਹਦੀ ਕੋਈ, ਇੱਦਾਂ ਇੱਧਰ ਕੋਈ ਗੜਬੜ ਨਹੀਂ ਸੀ, ਆਸਾਮ 'ਚ ਕੋਈ ਗੜਬੜ ਨਹੀਂ ਸੀ। ਸੋ ਇਸ ਕਰਕੇ ਇਹ ਜਿਹੜਾ ਇਹਨਾਂ ਦਾ ਕਰਨਾ ਇਹ ਬਿਲਕੁਲ ਕੈਲਕੂਲੇਟ ਕਰਕੇ, ਜਦ ਤੁਸੀਂ ਜਦ ਮੈਂ ਇਹ ਫੈਸਲਾ ਕਰਨ ਲੱਗ ਜਾਂ ਵੀ ਜਿਹਦਾ ਮੈਂ ਪਰਚਾ ਕੱਟਿਆ ਹੈ, ਜੋ ਵਿਰੋਧੀ ਧਿਰ ਜਾਂ ਜੋ ਮੈਨੂੰ ਜਿਹਦਾ ਲਾਲਚ ਆ ਉਹ ਚਾਹੁੰਦਾ ਗਵਾਹੀ ਉਹਦੇ, ਮੈਂ ਉਹ ਗਵਾਹੀ ਦੇਣ ਲੱਗ ਜਾਂ ਫਿਰ ਮੇਰੀ ਨਿਰਪੱਖਤਾ ਤਾਂ ਖਤਮ ਹੋਏਗੀ ਨਾ, ਸਵਾਲ ਲੱਗੇਗਾ ਨਾ। ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਮੈਂ ਇਹ ਕਹਿਣਾ ਚਾਹੁੰਦਾ ਇਹ ਦੋਨੇ ਪਾਰਟੀਆਂ ਜਿਹੜੀਆਂ ਵੱਡੀਆਂ ਪਾਰਟੀਆਂ ਨੇ, ਇੱਕ ਬਿਲਕੁਲ ਥੱਲਿਓਂ ਉੱਠ ਕੇ ਆ ਗਈ ਅਤੇ ਇੱਕ ਬੜੀ ਲੰਬੇ ਦਾਖਤੀ ਹੈ, ਇਹ ਤਾਂ 80 'ਚ ਦੋ ਸੀਟਾਂ ਸੀਗੀਆਂ, ਇਹਨਾਂ ਦੇ ਆਪਸ ਵਿੱਚ ਲੜਾਈ ਝਗੜੇ ਵੀ ਨੇ। ਇੱਕ ਗੱਲ ਪੱਕੀ ਹੈ ਵੀ ਅੱਜ ਜਿਹੜੀ BJP ਹੈ ਉਹਦੇ 'ਚ ਇੱਕ ਅੱਧ ਕਾਰਵਾਰ ਕਾਂਗਰਸ ਨਾਲੋਂ ਵੀ ਵੱਧ ਰਿਹਾ, ਉਹ 'ਚ ਦੋ ਲੀਡਰ ਨੇ, ਉਹ ਜੋ ਫੈਸਲੇ ਕਰਦੇ ਉਹੀ ਕਰਦੇ ਨੇ। ਮੈਂ BJP ਦਾ ਸਮਰਥਕ ਹੋਵਾਂ ਜਾਂ ਨਾ ਹੋਵਾਂ, ਪਰ ਮੈਨੂੰ ਇਸ ਗੱਲ ਦਾ ਅਫਸੋਸ ਹੈ ਵੀ ਜਿਹੜੀ ਦੇਸ਼ 'ਤੇ ਰਾਜ ਕਰ ਰਹੀ ਪਾਰਟੀ ਹੈ, ਜੇ ਉਹਦੇ ਅੰਦਰ ਡੈਮੋਕ੍ਰੇਸੀ ਪੂਰੀ ਤਰ੍ਹਾਂ ਨਾ ਹੋਵੇ, ਹਰ ਚੀਜ਼ ਚਰਚਾ 'ਚ ਨਾ ਹੋਵੇ, ਲੋਕਾਂ ਸਾਹਮਣੇ ਹਾਜ਼ਰ ਪਾਰਟੀ ਨੇ ਐਂ ਡਿਸਕਸ਼ਨ ਕਰੀ ਹੈ, ਤਾਂ ਉਹ ਦੇਸ਼ ਵਾਸਤੇ ਨੁਕਸਾਨਦਾਇਕ ਹੁੰਦਾ। ਜੇ BJP ਦੇ ਅੰਦਰ ਡਿਸਕਸ਼ਨ ਹੋਵੇ ਕੋਈ ਤਾਂ ਕੁਛ ਕਹੂਗਾ ਨਾ, ਰਾਏ ਤਾਂ ਆਊਗੀ, ਇੰਨੇ ਇੰਨੇ ਸਿਆਣੇ ਲੀਡਰ ਬੈਠੇ, ਐਂ ਤਾਂ ਹੈ ਨਹੀਂ ਵੀ BJP ਦੇ ਵਿੱਚ ਕੋਈ ਇੰਟਲੈਕਚੁਅਲ ਬੈਂਕ ਨਹੀਂ ਹੈ। ਸੋ ਇਸ ਕਰਕੇ ਅੱਜ ਜਿਹੜੀਆਂ ਇਹ ਇਹਨਾਂ ਨੂੰ ਸੈੱਟਬੈਕ ਲੱਗ ਰਹੀ ਹੈ, ਦੋ ਗੱਲਾਂ ਕਰਕੇ ਲੱਗ ਰਹੀ ਹੈ, ਜਿਹੜਾ ਤੁਹਾਡਾ ਸਵਾਲ ਹੈ ਮੇਨ, ਇੱਕ ਸੈੱਟਬੈਕ ਇਸ ਕਰਕੇ ਲੱਗ ਰਹੀ ਹੈ ਵੀ ਹੰਕਾਰ ਜੀ ਨੂੰ ਮੈਂ ਕਹਿਣਾ ਇਹ ਫੈਕਟ ਹੈ, ਕਿਉਂਕਿ ਉਸ ਤੋਂ ਤਾਂ ਪੂਰੀ ਰੇਲ ਰੋਡ ਚਲਾਤੀ ਇਹਨਾਂ ਨੇ, ਆ ਜਿਹੜਾ ਇਹ ਹੁਣ ਇਹਨਾਂ ਨੇ NRC ਦੀ ਗੱਲ ਕਰਦੇ ਨੇ, ਉੱਥੋਂ ਭਾਵੇਂ ਪਿੱਛੇ ਮੁੜ ਰਹੇ ਨੇ, ਸਿੱਧੇ ਰੂਪ 'ਚ ਮੁੜ ਜਾਓ ਵੀ ਯਾਰ ਇਹ ਗਲਤੀ ਹੋ ਗਈ, ਅਸੀਂ ਡਾਕਟਰ ਰੋਜ਼ ਸਵੇਰੇ ਦਵਾਈ ਲਿਖਦੇ ਹਾਂ, ਸ਼ਾਮ ਨੂੰ ਕਹਿੰਦੇ ਹਾਂ ਗਲਤ ਲਿਖੀ ਗਈ ਸੀ, ਇਹਦਾ ਅਸਰ ਨਹੀਂ ਹੋ ਰਿਹਾ, ਹੁਣ ਅਸੀਂ ਬਦਲ ਦਿੰਦੇ ਹਾਂ, ਫਿਰ ਸਾਡੀ ਡਾਕਟਰੀ ਥੋੜ੍ਹਾ ਖਤਮ ਹੋ ਜਾਂਦੀ ਹੈ। ਇੱਕ ਤਾਂ ਇਹ, ਦੂਜਾ ਇਹਦੇ ਵਿੱਚ ਇਹ ਆ ਗਿਆ ਜਿਹੜਾ ਸਭ ਤੋਂ ਵੱਡੀ ਗੱਲ ਹੈ, ਪਾਰਟੀ ਦੀ ਇੰਟਰਨਲ ਡੈਮੋਕ੍ਰੇਸੀ ਕਿਤੇ ਨਾ ਕਿਤੇ ਜਿਹੜੀ ਕਿ ਪਹਿਲਾਂ ਕਾਫੀ ਸੀਗੀ ਉਹ ਕਿਤੇ ਨਾ ਕਿਤੇ ਕਾਫੀ ਡੈਮੇਜ ਹੋਈ ਹੋਈ। ਤੁਸੀਂ ਇਸ ਨੂੰ ਇਤਫਾਕ ਰੱਖਦੇ ਹੋ ਇੰਟਰਨਲ ਡੈਮੋਕ੍ਰੇਸੀ ਦੀ ਗੱਲ? ਇਹ ਬਿਲਕੁਲ ਠੀਕ ਹੈ ਕਿ ਮੋਦੀ ਦੇ ਚਿਹਰੇ ਨਾਲ ਹੁਣ ਵੀ ਜਿੱਦਣ ਕੱਲ੍ਹ ਵੀ ਜਿਹੜੀ ਰੈਲੀ ਹੋਈ ਆ ਵੱਡੀ ਉਹਦੇ 'ਚ ਮੋਦੀ ਮੋਦੀ 24 ਘੰਟੇ, ਮਤਲਬ ਉਸ ਕਿਸਮ ਦਾ ਇੱਕ ਜਿਹੜੀ ਸੁਪਰ ਹਿਊਮਨ ਜਿਹੜਾ ਉਹਨਾਂ ਨੂੰ ਬਣਾ ਕੇ ਪੇਸ਼ ਕਰਨਾ, ਅਸੀਂ ਤਾਂ ਜਿਸ ਦਿਨ ਇਹ ਬਣਾਉਣਾ ਸ਼ੁਰੂ ਕੀਤਾ ਸੀ 7-8 ਸਾਲ ਪਹਿਲਾਂ ਤੋਂ, ਉਦਣ ਤੋਂ ਹੀ ਯਾਨੀ 2014 ਤੋਂ ਪਹਿਲਾਂ ਦਾ ਕਹਿ ਰਹੇ ਹੈ ਕਿ ਉੱਥੇ ਹੀ ਵੱਡੇ ਵੱਡੇ ਕੱਟ ਆਊਟਸ ਲੱਗੇ ਸੀਗੇ ਮੋਦੀ ਸਾਹਿਬ ਦੇ, ਬਿਲਕੁਲ ਬਿਲਕੁਲ ਬਿਲਕੁਲ, ਮਹਾਰਾਸ਼ਟਰ ਵਿੱਚ ਵੀ ਲੱਗੇ ਸੀਗੇ, ਪਰ ਇਹਨਾਂ ਦੇ ਕਾਂਗਰਸ ਦੇ ਕੱਟ ਆਊਟਸ ਉੱਥੇ ਛੋਟੇ ਦਿਖਦੇ ਪਏ ਸੀਗੇ, ਰਾਹੁਲ ਗਾਂਧੀ ਦੇ, ਪ੍ਰਿੰਕਾ ਗਾਂਧੀ ਦੇ। ਉਹ ਚੰਗੀ ਗੱਲ ਹੈ, ਚੰਗੀ ਗੱਲ ਹੈ, ਜਿੱਥੋਂ ਤੱਕ ਤੇ ਦੇਖੋ ਇਹ ਗੱਲ ਹੈ, ਇਹ ਨਾਗਪੁਰ ਸਾਰੀ ਖਬਰ ਪਹੁੰਚ ਗਈ ਆ, ਔਰ ਦੇਖੋ ਇਸ ਤੇ ਕੋਈ ਦੋਰਾਏ ਇਕੱਲੀ ਲੜ ਰਹੀ ਸੀ ਉੱਥੇ, ਪ੍ਰਸਮਜੀਤ ਸਿੰਘ ਕਿਉਂ ਨਹੀਂ ਲਾਉਣਗੇ ਉਹਦੇ ਕੋਮੀ ਲੀਡਰ ਨੂੰ? ਨਹੀਂ ਨਹੀਂ ਲਾਉਣਗੇ, ਮੈਂ ਤਾਂ ਕਹਿੰਦਾ ਲਾਉਣਾ ਚਾਹੀਦਾ ਹੈਗਾ ਆ, ਪਰ ਉਹਦੇ 'ਚ ਦਿੱਕਤ ਇਹੀ ਹੈ ਕਿ ਜਿਹੜੀ ਇੰਟਰਨਲ ਡੈਮੋਕ੍ਰੇਸੀ ਜਿਹੜੀ ਹੁੰਦੀ ਹੈ ਨਾ, ਲੋਕ ਹੁਣ ਕਿਹੜਾ ਬੰਦਾ ਅੱਜ ਤੁਸੀਂ ਹਾਲਤ ਇਹ ਹੈ ਦੇਸ਼ ਦੇ ਅੰਦਰ ਮਾਈਨਸ ਮੋਦੀ ਜੀ ਤੁਸੀਂ BJP ਸੋਚ ਸਕਦੇ ਆ ਇਸ ਵੇਲੇ ਦੇਸ਼ ਦੇ ਵਿੱਚ ਬੜਾ ਔਖਾ ਆ, ਇਸ ਉਹਨਾਂ ਦੇ ਹੁੰਦਿਆਂ ਹੋਇਆ
ਉਹਨਾਂ ਨੂੰ ਲਾਉਣਾ ਬੜਾ ਔਖਾ ਹੈ ਕਿਉਂਕਿ ਲਗਾਤਾਰ ਸਾਰੇ ਸਿਸਟਮ ਨੂੰ ਵਰਤਿਆ ਇੰਝ ਜਾਂਦਾ ਆ ਕਿ ਮੋਦੀ ਨੂੰ ਇੱਕ ਸਟਾਰ ਸੁਪਰ ਹਿਊਮਨ ਬਣਾ ਕੇ ਜਿਹੜਾ ਹਿਊਮਨ ਜਿਹੜਾ ਆਦਮੀ ਗਲਤੀ ਕਰ ਸਕਦਾ ਉਹ ਕਦੀ ਕੋਈ ਗਲਤੀ ਨਹੀਂ ਹਮੇਸ਼ਾ ਠੀਕ ਹੈ ਭਾਵੇਂ ਉਹ ਜਿੰਨੀਆਂ ਮਰਜ਼ੀ ਗਲਤ ਕਹਿਣ ਉਹ ਵੀ ਠੀਕ ਹੈ ਇਸ ਕਰਕੇ ਇਹ ਬਣਾਤਾ ਦੂਜੀ ਗੱਲ ਜਿਹੜੀ ਇਹਦੇ ਇਲੈਕਸ਼ਨਾਂ ਦੇ ਵਿੱਚੋਂ ਬਹੁਤ ਜਿਹੜੀ ਗੱਲ ਤੁਸੀਂ ਕਾਂਗਰਸ ਕਹਿੰਦੇ ਆ ਤੁਸੀਂ ਵਾਰ ਵਾਰ ਕਾਂਗਰਸ ਨੂੰ ਸਵਾਲ ਕਰਦੇ ਆ ਤੁਸੀਂ ਤੇ ਸੈਕਿੰਡ ਫਿਡਲ ਆ ਫਸਟ ਫਿਡਲ ਨਹੀਂ ਤੁਸੀਂ ਫਸਟ ਮਤਲਬ ਤੁਸੀਂ ਜੂਨੀਅਰ ਪਾਰਟਨਰ ਆ ਇਹ ਤਾਂ ਬਹੁਤ ਚੰਗੀ ਗੱਲ ਆ ਦੇਸ਼ ਵਿੱਚ ਇਹ ਜੂਨੀਅਰ ਪਾਰਟਨਰ ਹੀ ਰਹਿਣੇ ਚਾਹੀਦੇ ਆ ਕਾਰਨ ਇਹ ਕਿ ਜੂਨੀਅਰ ਰਹਿੰਦੇ ਵੀ ਸਾਰੇ ਦੇਸ਼ 'ਚ ਬਹੁਤ ਜ਼ਿਆਦਾ ਹੋ ਜਾਂਦਾ ਇਹਨਾਂ ਦਾ ਥੋੜ੍ਹਾ ਸਾਰੇ ਸੂਬਿਆਂ 'ਚੋਂ ਕਰਕੇ ਕਾਫੀ ਗਿਣਤੀ ਹੋ ਜਾਂਦੀ ਹੈ ਅਤੇ ਇਹਦੇ ਨਾਲ ਹੀ ਸਾਡਾ ਇੱਥੇ ਫੈਡਰਲਿਜ਼ਮ ਮਜ਼ਬੂਤ ਹੋਊਗਾ ਜਿਹੜੀਆਂ ਲੋਕਲ ਪਾਰਟੀਆਂ ਆ ਉਹਨਾਂ ਨੂੰ ਸ਼ਕਤੀ ਜ਼ਿਆਦਾ ਮਿਲੂਗੀ ਮੈਂ ਛੋਟਾ ਬ੍ਰੇਕ ਲੈਣਾ ਨਾ ਤੁਸੀਂ ਖੰਘ ਲਿਓ ਇਹ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਉਂਦੇ ਹਾਂ ਖੰਘ ਹੈ ਜਿਹੜੀ ਉਹ ਸਾਰਿਆਂ ਨੂੰ ਆ ਰਹੀ ਹੈਗੀ ਆ ਪਰ ਇਸ ਖੰਘ ਦੇ ਵਿਚਾਲੇ ਸਵਾਲ ਬਹੁਤ ਸਾਰੇ ਹੈਗੇ ਆ ਤੁਸੀਂ ਨਹੀਂ ਖੰਘਣਾ ਹੈਗਾ ਅਸੀਂ ਤਾਂ ਸਵਾਲ ਪੁੱਛਾਂਗੇ ਬ੍ਰੇਕ ਤੋਂ ਵਾਪਸ ਆ ਰਹੇ ਵਾਲੀ ਕੋਈ ਪੁੱਛ ਰਿਹਾ ਸਵਾਲ ਅਸੀਂ ਇਹ ਪੁੱਛ ਰਹੇ ਖੇਤਰੀ ਸਿਆਸਤ ਦੇ ਖਿਡਾਰੀ ਕੌਮੀ ਸਿਆਸਤ ਦੇ ਚੈਂਪੀਅਨਸ ਨੂੰ ਕੀ ਸਿਖਾ ਰਹੇ ਨੇ ਰਸਮਨਜੀਤ ਸਿੰਘ ਬ੍ਰੇਕ ਤੋਂ ਬਾਅਦ ਵਾਪਸ ਆ ਗਏ ਤੁਸੀਂ ਖੰਘ ਵੀ ਲਏ ਹੋਵੋਗੇ ਠੀਕ ਮੈਂ ਇੱਕ ਗੱਲ ਕਹਿਣੀ ਸੀ ਕਿ ਇਸ ਇਲੈਕਸ਼ਨ ਨੇ ਇੱਕ ਬੜਾ ਕਲੀਅਰ ਮੈਸੇਜ ਦਿੱਤਾ ਕਿ ਜੇ ਦੇਸ਼ ਦੇ ਕਿਸਾਨਾਂ ਨੂੰ ਆਦੀਵਾਸੀਆਂ ਨੂੰ ਧਰਤੀ ਨਾਲ ਜੁੜੇ ਲੋਕਾਂ ਨੂੰ ਵਿਛਿੰਦਿਆਂ ਨੂੰ ਉੱਥੇ ਦੇ ਵਿਛਿੰਦਿਆਂ ਨੂੰ ਤੁਸੀਂ ਇਗਨੋਰ ਕਰੋਗੇ ਔਰ 24 ਘੰਟੇ ਇੱਕੋ ਗੱਲ ਦਾ ਤੜਕਾ ਲਾਈ ਜਾਓਗੇ ਹਿੰਦੂ ਮੁਸਲਿਮ ਔਰ ਅਸੀਂ ਕਿਉਂਕਿ ਪ੍ਰੋਗਰਾਮ ਦੇ ਵਿੱਚ ਲਿਖਤਾ ਅੱਜ ਉਹਨਾਂ ਦੇ ਪ੍ਰਵਕਤਾ ਸੀਨੀਅਰ ਔਰ ਜਨਰਲ ਸੈਕਟਰੀ ਵੀ ਇਹਨਾਂ ਦੇ ਲੇਡੀ ਬੀਜੇਪੀ ਦੇ ਔਰ ਕੀ ਵਾਰ ਵਾਰ ਕਹਿ ਰਹੇ ਸੀ ਕਿ ਕਿਉਂਕਿ ਸਾਡੇ ਪ੍ਰੋਗਰਾਮ 'ਚ ਲਿਖਿਆ ਅਸੀਂ ਇਕੱਲਾ ਜਿਹੜਾ ਉਹ ਪੂਰਾ ਕਰਾਂ ਕੀ ਤੁਹਾਡੇ ਪ੍ਰੋਗਰਾਮ 'ਚ ਕਿਸਾਨਾਂ ਬਾਰੇ ਨਹੀਂ ਲਿਖਿਆ ਮਜ਼ਦੂਰਾਂ ਬਾਰੇ ਨਹੀਂ ਲਿਖਿਆ ਬੇਰੁਜ਼ਗਾਰੀ ਬਾਰੇ ਨਹੀਂ ਲਿਖਿਆ ਅਰਥ ਵਿਵਸਥਾ ਬਾਰੇ ਨਹੀਂ ਲਿਖਿਆ ਕੀ ਤੁਸੀਂ 24 ਘੰਟੇ ਜਿਹੜੇ ਵੀ ਵੱਡੇ ਚਾਰਜ ਸਟੈਪ ਲਏ ਆ ਤਾਰਾ 370 ਜਾਂ ਜਿਹੜਾ ਕੋਰਟ ਦਾ ਵੀ ਫੈਸਲਾ ਹੁਣੇ ਆਇਆ ਜਿਹੜਾ ਰਾਮ ਮੰਦਿਰ ਦਾ ਉਹਦੇ ਬਾਰੇ ਬੜੀ ਮਤਲਬ ਜਸ਼ਨ ਅਤੇ ਉਹ ਵੀ ਅਸੀਂ ਅਮਿਤ ਸ਼ਾਹ ਵੱਲੋਂ ਇਹ ਗੱਲ ਕਹਿਣੀ ਕਿ ਅਸੀਂ 4 ਮਹੀਨੇ ਦੇ ਅੰਦਰ 7ਵੇਂ ਸਮਾਨ ਨੂੰ ਸੂੰਦਾ ਉੱਥੇ ਰਾਮ ਮੰਦਿਰ ਬਣਾ ਦਾਂਗੇ ਇਹ ਵੀ ਸਵਾਲ ਹੈ ਰਸਮਜੀਤ ਸਿੰਘ ਲੋਕੀ ਲੋਕਾਂ ਵਿੱਚ ਸੁਨੇਹਾ ਚਲਾ ਗਿਆ ਕਿ ਸਰਕਾਰ ਨੇ ਕਿਹਾ ਸੀ ਅਸੀਂ ਰਾਮ ਮੰਦਿਰ ਬਣਾਵਾਂਗੇ ਪਰ ਸਰਕਾਰ ਦੀ ਬਜਾਏ ਕੋਰਟ ਬਣਵਾ ਰਿਹਾ ਇਹ ਮੈਸੇਜ ਚਲਾ ਗਿਆ ਨਹੀਂ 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 ਨਾ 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 ਤੇ ਭਾਵੇਂ ਕੋਰਟ ਨੇ ਵਰਡਿਕਟ ਦਿੱਤਾ ਪਰ ਜਿੰਨਾ ਉਹਦਾ ਕਲੇਮ ਕੀਤਾ ਜਾ ਰਿਹਾ ਕਿ ਅਸੀਂ ਉੱਥੇ ਆਹ ਕਰ ਰਹੇ ਆਹ ਕਰ ਰਹੇ ਆਹ ਕਰ ਰਹੇ ਸਾਰੇ ਪੱਥਰ ਇਹਨਾਂ ਦਾ ਕਲੇਮ ਫੇਲ ਹੋ ਗਿਆ ਨਾ ਨਾ ਮੈਂ ਇਹ ਕਹਿੰਦਾ ਕਿ ਇਹਨਾਂ ਨੇ ਤਾਂ ਮੈਸੇਜ ਦੇ ਤੇ ਲੋਕ ਰਿਐਕਟ ਕਰ ਰਹੇ ਆ ਕਿ ਬੱਸ ਵੀ ਕਰੋ ਹੁਣ ਕਿਤੇ ਗੱਡੀ ਨੂੰ ਸਟਾਪ ਲਾ ਕੇ ਕੋਈ ਸਾਡੀ ਗੱਲ ਵੀ ਕਰ ਲਓ ਕਿ ਤੁਸੀਂ ਆਪਣੇ ਏਜੰਡੇ ਪੂਰੇ ਕਰੀ ਜਾਣੇ ਜਿਹੜੇ ਤੁਹਾਡੀ ਚੁਆਇਸ ਦੇ ਏਜੰਡੇ ਜਿਹੜੇ ਲੋਕਾਂ ਦੇ ਏਜੰਡੇ ਉਹਨੂੰ ਐਡਰੈਸ ਨਹੀਂ ਕਰ ਰਹੇ ਜਿਹੜੇ ਕਿ ਆਰਥਿਕ ਏਜੰਡੇ ਇਹ ਬਹੁਤ ਵੱਡਾ ਸਵਾਲ ਹੈਗਾ ਪੁੱਲਰ ਸਾਹਿਬ ਸਵਾਲ ਇਹ ਹੈਗਾ ਕਿ ਲੋਕਾਂ ਦੇ ਜਿਹੜੇ ਜ਼ਮੀਨ ਨਾਲ ਜੁੜੇ ਮਸਲੇ ਆ ਤੁਸੀਂ ਉਹਨੂੰ ਐਡਰੈਸ ਨਹੀਂ ਕਰ ਰਹੇਗੇ ਤੁਸੀਂ ਸਿਰਫ ਵੱਡੇ ਵੱਡੇ ਉਹੀ ਗੁਣਗਾਣ ਗਾਉਂਦੇ ਪਏ ਹੋ ਜਿਹੜੇ ਤੁਹਾਨੂੰ ਸੂਟ ਕਰਦੇ ਆ 370 ਹੋਵੇ ਰਾਮ ਮੰਦਿਰ ਦਾ ਮੁੱਦਾ ਹੋਵੇ ਚਾਹੇ ਐਨਆਰਸੀ ਦਾ ਜ਼ਿਕਰ ਕਰ ਰਹੇ ਸੀਗੇ ਤਿੰਨ ਤਲਾਕ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਜਿਹੜੇ ਲੋਕਾਂ ਨੂੰ ਰੋਟੀ ਚਾਹੀਦੀ ਹੈਗੀ ਢਿੱਡ ਭਰਨਾ ਹੈਗਾ ਉਹਨਾਂ ਤੁਸੀਂ ਜ਼ਿਕਰ ਨਹੀਂ ਕਰ ਰਹੇ ਅਤੇ ਇਸ ਕਰਕੇ ਲੋਕਾਂ ਨੇ ਤੁਹਾਨੂੰ ਦੱਸਿਆ ਜੇ ਉਹ ਜ਼ਿਕਰ ਨਹੀਂ ਕਰੋਗੇ ਤਾਂ ਸਾਡਾ ਫਿਕਰ ਕਰਨਾ ਬੰਦ ਕਰ ਦਿਓ ਅਸੀਂ ਤੁਹਾਡਾ ਫਿਕਰ ਨਹੀਂ ਕਰਾਂਗੇ ਨਹੀਂ ਐਸੀ ਗੱਲ ਨਹੀਂ ਹੈਗੀ ਅਸੀਂ ਉਹਨਾਂ ਦਾ ਫਿਕਰ ਨਹੀਂ ਕਰ ਰਹੇ ਹੈਗੇ ਜਿਹੜੇ ਏਜੰਡਿਆਂ ਦੀ ਤੁਸੀਂ ਗੱਲ ਕਰ ਰਹੇ ਹੈਗੇ ਜਦੋਂ ਤੋਂ ਅਸੀਂ ਚਾਹੇ ਵਾਜਪਾਈ ਸਾਹਿਬ ਦੇ ਟਾਈਮ 'ਤੇ ਜਦੋਂ ਤੋਂ ਚੱਲ ਰਿਹਾ ਸਾਡੇ ਹਰ ਮੈਨੀਫੈਸਟੋ ਦੇ ਵਿੱਚ ਜਿਹੜਾ ਹੈਗਾ ਰਾਮ ਮੰਦਿਰ ਦਾ ਮਸਲਾ ਹੋਏ ਚਾਹੇ 370 ਦਾ ਮਸਲਾ ਹੋਏ ਜਾਂ ਬਾਕੀ ਸੀਗੇ ਇਹ ਹਮੇਸ਼ਾ ਹੀ ਉਹ 'ਚ ਰਹੇ ਨੇ ਔਰ ਕਿਉਂਕਿ ਸਾਨੂੰ ਮੈਜੋਰਿਟੀ ਨਹੀਂ ਮਿਲੀ ਸੀਗੀ ਇਸ ਟਾਈਮ ਮੈਜੋਰਿਟੀ 'ਚ ਹੈਗੇ ਅਸੀਂ 1x1 ਜਿਹੜੇ ਹੈਗੇ ਉਹ ਸਾਰੇ ਜਿਹੜੇ ਸੋਲਵ ਕਰਕੇ ਉਹਨੂੰ ਰਾਮ ਮੰਦਿਰ ਸਰਕਾਰ ਨੇ ਤਾਂ ਨਹੀਂ ਪੂਰਾ ਕੀਤਾ ਨਾ ਦੇਖੋ ਚਾਹੇ ਉਹ ਅਦਾਲਤ ਨੇ ਕੀਤਾ ਨਾ ਅਦਾਲਤ ਨੇ ਕੀਤਾ ਲੇਕਿਨ ਅਦਾਲਤ ਨੇ ਵੀ ਕੀ ਹੈਗਾ ਸਰਕਾਰ ਦਾ ਰੋਲ ਦੇਖੋ ਸਰਕਾਰ ਦਾ ਰੋਲ ਬਹੁਤ ਵੱਡਾ ਰਹਿੰਦਾ ਇਹ 'ਚ ਮੈਂ ਤੁਹਾਨੂੰ ਬੜਾ ਕਲੀਅਰਲੀ ਦੱਸ ਦਿੰਦਾ ਸਰਕਾਰ ਦਾ ਰੋਲ ਇਹ ਰਹਿੰਦਾ ਹੈ ਵੀ ਕੋਈ ਜਿਹੜੀ ਸੁਪਰੀਮ ਕੋਰਟ ਹੈ ਅਗਰ ਕੋਈ ਫੈਸਲਾ ਕਰਨ ਜਾ ਰਹੀ ਹੈ ਕੱਲ ਨੂੰ ਅਗਰ ਉੱਤੇ ਕੋਈ ਦੰਗਾ ਵਸਾ ਜਾਂ ਕੁਝ ਹੁੰਦਾ ਹੈ ਕਿ ਸਰਕਾਰ ਉਹਨੂੰ ਕੰਟਰੋਲ ਕਰ ਸਕਦੀ ਕਿ ਨਹੀਂ ਕਰ ਸਕਦੀ ਸਰਕਾਰ ਦਾ ਉਹ 'ਚ ਕੀ ਰੋਲ ਰਹੇਗਾ ਸਰਕਾਰ ਕਿੰਨੀ ਕਮਜ਼ੋਰ ਹੈ ਜਾਂ ਕਿੰਨੀ ਸਟਰੋਂਗ ਹੈ ਇਸ ਗੱਲ ਦੇ ਉੱਤੇ ਇਸ ਕਰਕੇ ਨਹੀਂ ਅਦਾਲਤ ਦੇ ਫੈਸਲੇ ਨੂੰ ਅੱਜ ਤੱਕ ਨਹੀਂ ਅਦਾਲਤ ਦੇ ਫੈਸਲੇ ਨੂੰ ਸਰਕਾਰ ਕਿਸ ਤਰੀਕੇ ਨਾਲ ਪਲੇ ਕਰਦੀ ਹੈ ਵੀ ਸਵਾਲ ਹੈ ਨਾ ਆਪਣੇ ਆਪ ਵਿੱਚ ਚਲੋ ਤੁਸੀਂ ਅਦਾਲਤ ਦੇ ਫੈਸਲੇ ਨੂੰ ਇਸ ਤਰੀਕੇ ਨਾਲ ਪ੍ਰੋਜੈਕਟ ਕਰਦੇ ਹੋ ਕਿਉਂਕਿ ਉੱਥੇ ਬਹੁਤੀ ਆਬਾਦੀ ਹੈ ਜਿਹੜੀ ਉੱਥੇ ਬਹੁਤੀ ਆਬਾਦੀ ਹੈ ਉਹ ਗਰੀਬ ਹੈ ਪੜ੍ਹੀ ਲਿਖੀ ਨਹੀਂ ਹੈਗੀ ਉਹਨਾਂ ਨੂੰ ਪਤਾ ਨਹੀਂ ਅਦਾਲਤ ਨੇ ਫੈਸਲਾ ਸੁਣਾਇਆ ਦੇਖੋ ਮੈਂ ਦੱਸਾਂ ਅਸੀਂ ਖੁਸ਼ਕਿਸਮਤ ਹਾਂ ਕਿ ਸਾਡੀ ਸਰਕਾਰ ਦੇ ਟਾਈਮ ਤੇ ਚਲੋ ਉਹ ਵੀ ਫੈਸਲਾ ਹੋਇਆ ਔਰ ਇੱਕ ਇੱਕ ਕਰਕੇ ਸਾਰੇ ਜਿਹੜੇ ਸਾਡੇ ਏਜੰਡੇ ਸੀਗੇ ਉਹ ਖਤਮ ਹੁੰਦੇ ਜਾ ਰਹੇ ਆ ਉਹ ਚੋਂ ਹੀ ਯਾਨੀ ਕਿ ਹਜੇ ਵੀ ਤੁਸੀਂ ਲੋਕਾਂ ਦੇ ਮੁੱਦਿਆਂ ਨੂੰ ਨਹੀਂ ਛੂਣਾਗਾ ਨਹੀਂ ਨਹੀਂ ਮੈਂ ਉੱਥੇ ਵੀ ਆ ਰਿਹਾ ਜੀ ਤੁਸੀਂ ਪਹਿਲਾਂ ਸੁਣ ਲਓ ਉਹ 'ਚ ਅਸੀਂ ਬਿਲਕੁਲ ਥੱਲੜੇ ਲੈਵਲ ਤੱਕ ਦੇ ਲੋਕਾਂ ਦੇ ਮੁੱਦਿਆਂ ਨੂੰ ਛੂਹਿਆ ਜੇ ਉਜਵਲਾ ਯੋਜਨਾ ਲੈ ਲਓ ਤੁਸੀਂ ਚਾਹੇ ਘਰ ਬਣਾ ਕੇ ਦੇਣ ਦੀ ਯੋਜਨਾ ਲੈ ਲਓ ਤੁਸੀਂ ਚਾਹੇ ਲੋਕਾਂ ਦੇ ਜਿਹੜੇ ਟੋਇਲਟ ਸੀ ਉਹਨਾਂ ਨੂੰ ਬਣਾ ਕੇ ਲੈਣ ਦੀ ਗੱਲ ਕਰ ਲਓ ਤੁਸੀਂ ਔਰ ਸੜਕਾਂ ਦਾ ਜਾਲ ਦੇਖ ਲਓ ਤੁਸੀਂ ਕਿਸ ਤਰ੍ਹਾਂ ਵਿਛ ਰਿਹਾ ਹੈਗਾ ਹਰ ਪਾਸੇ ਜਿਹੜੀਆਂ ਰੋਡ ਬਣ ਰਹੀਆਂ ਨੇ ਅਗਰ ਤੁਸੀਂ ਹੁਣ ਕਹੋਗੇ ਜੀ ਟੋਲ ਟੈਕਸ ਲਾ ਰਹੇ ਹਾਂ ਲੇਕਿਨ ਸੜਕਾਂ ਬਣਾਉਣ ਦਾ ਇੱਕ ਲੈ ਕੇ ਤਾਂ ਆਉਂਦਾ ਸੀ ਏਜੰਡਾ ਕਿ ਅਸੀਂ ਹਰ ਥਾਂ ਨੂੰ ਜਿਹੜੀ ਕਨੈਕਟੀਵਿਟੀ ਦੇਣੀ ਹੈਗੀ ਹੈ 6 ਲੇਨ ਬਣਾਉਣੀ ਹੈ 8 ਲੇਨ ਬਣਾਉਣੀ ਹੈ 4
ਅਸੀਂ ਉਹਨਾਂ ਨੂੰ ਜ਼ਿਆਦਾ ਜ਼ਰੂਰੀ ਸਮਝਦੇ ਹਾਂ। ਔਰ ਬਿਲਕੁਲ ਜਿਹੜਾ ਸਾਡਾ ਇਨਫਰਾਸਟ੍ਰਕਚਰ ਹੈ ਉਹ ਇਹ ਕੋਈ ਇਹ ਨਹੀਂ ਕਹਿ ਸਕਦੇ ਵੀ ਇਹਨਾਂ ਤੋਂ ਪਹਿਲਾਂ ਤਾਂ ਜਦੋਂ ਇਨਫਰਾਸਟ੍ਰਕਚਰ ਹੈ ਹੀ ਨਹੀਂ ਸੀ। ਖੈਰ ਮੇਰੇ ਖਿਆਲ ਦੇ ਵਿੱਚ ਜੋ ਇੱਥੇ ਕਲੇਮ ਇਹ ਤਾਂ ਵੀ ਤਾਂ ਮਤਲਬ ਇਸ ਤੋਂ ਪਹਿਲਾਂ ਤਾਂ ਇਨਫਰਾਸਟ੍ਰਕਚਰ ਹੀ ਹੈ ਨਹੀਂ ਸੀਗਾ ਦੇਸ਼ ਦੇ ਵਿੱਚ। ਇਨਫਰਾਸਟ੍ਰਕਚਰ ਜਿਹੜਾ ਹੈਗਾ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਇਹਦੇ 'ਤੇ ਕੰਮ ਹੁੰਦਾ ਰਿਹਾ, ਉਹ ਚਾਹੇ ਵਾਜਪਾਈ ਜੀ ਦੀ ਸਰਕਾਰ ਹੋਵੇ, ਚਾਹੇ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਹੋਵੇ, ਚਾਹੇ ਹੁਣ ਮੋਦੀ ਜੀ ਦੀ ਸਰਕਾਰ ਹੋਵੇ। ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਨੇ ਇਹਦੇ 'ਚ ਨਹੀਂ ਕੀਤਾ, ਸਾਰਿਆਂ ਨੇ ਕੰਮ ਕੀਤਾ, ਬਾਕੀ ਉਹਨੇ ਕੋਈ ਕਹੇ ਵੀ ਹੁਣ ਅਸੀਂ ਹੀ ਕੀਤਾ, ਮੇਰੇ ਖਿਆਲ ਦੇ ਇਹ ਇੱਕ ਗੱਲ ਵਾਜਬ ਨਹੀਂ ਹੈਗੀ। ਠੀਕ ਹੈ, ਠੀਕ ਹੈ ਡਾਕਟਰ ਗਰਗ, ਆਖਰੀ ਮਿੰਟ ਤੁਹਾਡੇ ਚਾਹੀਦੇ ਆ, ਦੇਸ਼ ਦੀ ਸਿਆਸਤ ਵਿੱਚ ਹੁਣ ਕਿਹੜਾ ਤੀਰ ਚੱਲੂਗਾ, ਕਿਉਂਕਿ ਅੱਗੇ ਬਹੁਤ ਵੱਡੇ ਦੇਸ਼ ਦੀ ਸਿਆਸਤ 'ਚ ਹੁਣ ਸਭ ਤੋਂ ਵੱਡਾ ਤੀਰ ਜਿਹੜਾ ਚੱਲਣਾ ਹੈ ਨਾ, ਇਹ ਕੋਸ਼ਿਸ਼ ਤਾਂ ਇਹ ਤਾਂ ਹਿੰਦੂ ਜਿਹੜੀ ਬੀਜੇਪੀ ਹੈ ਇਹ ਹਿੰਦੂਤਵ ਤੋਂ ਅੱਗੇ ਟੱਪਣਾ, ਇਹਨੂੰ ਥੋੜ੍ਹਾ ਮੁਸ਼ਕਲ ਮੈਨੂੰ ਇਹ ਲੱਗਦਾ, ਕਿਉਂਕਿ ਉਹ ਤਾਂ ਟਰੰਪ ਸਰਕਾਰ ਨੂੰ ਵੀ ਕਹਿੰਦੇ ਨੇ ਅਬ ਕੀ ਵਾਰ ਟਰੰਪ ਸਰਕਾਰ ਕਹਿ ਕੇ ਆਏ ਨੇ ਮੋਦੀ ਸਾਹਿਬ, ਬੀਜੇਪੀ ਹਿੰਦੂਤਵ ਤੋਂ ਅਜੇ ਅੱਗੇ ਨਹੀਂ ਟੱਪ ਰਹੀ ਅੰਦਰ, ਭਾਵੇਂ ਜੋ ਨਹੀਂ ਹੁਣ ਮੰਥਨ ਕਰ ਲੂ ਬੀਜੇਪੀ ਕਿ ਭੁੱਲਰ ਸਾਹਿਬ ਨੇ, ਨਹੀਂ ਮੰਦਰ ਬਣਾਉਣਗੇ ਮੰਦਰ, ਨਹੀਂ ਮੰਥਨ ਹੁਣ ਕਰ ਲੈਣਗੇ ਕਿ ਨਹੀਂ, ਮੰਥਨ ਵੀ ਕਰਨਗੇ, ਮੈਂ ਇਹ ਨਹੀਂ ਕਹਿੰਦਾ ਮੰਥਨ ਨਹੀਂ ਕਰਦੇ, ਮੈਂ ਬਲਕਿ ਮੈਂ ਇਹ ਕਹਾਂਗਾ ਵੀ ਜੇ ਸਭ ਤੋਂ ਜ਼ਿਆਦਾ ਮੰਥਨ ਕਰਦੀ ਹੈ ਕੋਈ ਪਾਰਟੀ ਉੱਦਾਂ ਔਰਗੇਨਾਈਜੇਸ਼ਨ ਵੀ ਆਪਦੇ ਬੂਥ ਲੈਵਲ ਤੱਕ ਔਰਗੇਨਾਈਜੇਸ਼ਨ, ਇੰਟਲੈਕਚੁਅਲ ਮੰਥਨ ਕਿੰਨਾ ਕਰਦੇ ਨੇ ਤਾਂ ਮੈਨੂੰ ਪਤਾ ਨਹੀਂ, ਪਰ ਔਰਗੇਨਾਈਜੇਸ਼ਨ ਮੰਥਨ ਇਹ ਕਾਫੀ ਕਰਦੇ ਨੇ, ਸਭ ਤੋਂ ਜ਼ਿਆਦਾ ਅੱਜ ਇਹੀ ਨੇ ਬੀਜੇਪੀ ਹੈ। ਪਰ ਜਿਹੜਾ ਸਾਡੇ ਕੋਲ ਸਵਾਲ ਹੈ ਸਾਡੇ ਸਾਹਮਣੇ ਨਾ, ਉਹ ਇਹ ਹੈ ਵੀ ਅਸੀਂ ਡਿਵੈਲਪਮੈਂਟ ਕਹਿੰਦੇ ਕਿਹਨੂੰ ਆ, ਦੋਨਾਂ ਪਾਰਟੀਆਂ ਨੇ ਇਹ ਵਰਲਡ ਬੈਂਕ ਦਾ ਏਜੰਡਾ ਲਾਗੂ ਕਰੀਆਂ ਨੇ, ਜਦ ਵਰਲਡ ਬੈਂਕ ਦਾ ਏਜੰਡਾ ਲਾਗੂ ਹੋਊ ਤਾਂ ਆਦਿਵਾਸੀ ਦਲਿਤ ਖੇਤੀਹਰ ਮਜ਼ਦੂਰ ਕਿਸਾਨ ਪੇਂਡੂਵਾਦੀ ਇਹ ਪਿੱਛੇ ਜਾਏਗੀ, ਸਰਵ ਜਨਕ ਸੇਵਾਵਾਂ ਦੇ ਉੱਤੇ ਵਰਲਡ ਬੈਂਕ ਕਹਿੰਦੀ ਹੈ ਵੀ ਤੁਸੀਂ ਇਹਨੂੰ ਮੁਫਤ ਕਿਉਂ ਦਿੰਦੇ ਅਤੇ ਟੈਕਸ ਲਾਓ। ਹੁਣ ਇਹ ਜਿਹੜੀ ਸੜਕਾਂ ਦੀ ਗੱਲ ਕਰੀਏ, ਭੁੱਲਰ ਸਾਹਿਬ ਨੇ ਅਤੇ ਇਹਨਾਂ ਨੇ ਵੀ ਰੋਪੜ ਸਾਹਿਬ ਨੇ ਵੀ ਕਿਹਾ ਵੀ ਅਸੀਂ ਵੀ ਬਣਾਈਆਂ ਸੀ, ਬਿਲਕੁਲ ਬਣਾਈਆਂ ਨੇ ਇਹਨਾਂ ਨੇ ਵੀ, ਟੋਲ ਵੀ ਪਹਿਲਾਂ ਅਮਰਿੰਦਰ ਸਿੰਘ ਦੇ ਰਾਜ 'ਚ ਲੱਗੀ ਸੀ ਇੱਥੇ ਪੰਜਾਬ 'ਚ ਤਾਂ, ਉਹ ਨਹੀਂ ਕੋਈ ਗੱਲ, ਪਰ ਉਹ ਗੱਲ ਸੰਤਰਾ ਮਦਾਸੀ ਨੇ ਕਿਹਾ, ਕਹਿੰਦਾ ਤੇਰਾ ਸਾਈਕਲ ਤਾਂ ਢੀਂਜੂ ਢੀਂਜੂ ਕਰਦਾ, ਸੜਕਾਂ ਬਣੀਆਂ ਸਸਤਾ ਮਾਲ ਢੋਣ ਨੂੰ, ਜਿੰਨੇ ਪੁਲ ਜਿੰਨੀਆਂ ਸੜਕਾਂ ਪੰਜਾਬ 'ਚ ਬਣੀਆਂ ਨੇ ਉੱਥੇ ਰੇੜੇ ਵਾਲੇ ਨੂੰ ਕਿੰਨਾ ਔਖਾ ਹੋ ਗਿਆ, ਉੱਥੇ ਰਿਕਸ਼ੇ ਵਾਲੇ ਨੂੰ ਕਿੰਨਾ ਔਖਾ ਹੋ ਗਿਆ, ਉੱਥੇ ਛੋਟੇ ਦੁਕਾਨਦਾਰ ਜਿਹੜੇ ਥੱਲੇ ਨੇ ਉਹਨਾਂ ਨੂੰ ਕਿੰਨਾ ਔਖਾ ਹੋ ਗਿਆ, ਉਹਨੇ ਤਾਂ એનર્ਜੀ ਜ਼ਿਆਦਾ ਲੱਗਣ ਲੱਗ ਗਈ, ਉਹਨੇ ਤਾਂ ਦਿਹਾੜੀ ਘੱਟ ਗਈ, ਅਤੇ ਵੱਡੀ ਜਿਹੜੀ ਛੂੰ ਕਰਦੀ ਗੱਡੀਆਂ ਉਹਨੂੰ ਫਾਇਦਾ। ਸੋ ਇਸ ਕਰਕੇ ਇੱਦੋਂ ਅੱਗੇ ਕੀ ਹੋਇਆ, ਉਹੀ ਸੜਕਾਂ ਦੇ ਉੱਤੇ ਟੋਲ, ਬੱਸ ਦੇ ਉੱਤੇ ਕਦੀ ਨਹੀਂ ਇਹ ਕੈਲਕੂਲੇਟ ਕਰਦੇ ਲੋਕਾਂ ਨੂੰ ਦੱਸਦੇ, ਬੱਸ ਦਾ ਜਿਹੜਾ ਕਿਰਾਇਆ ਕਿੰਨਾ, ਇੱਥੋਂ ਪਟਿਆਲੇ ਤੱਕ ਦਾ 10 ਰੁਪਏ ਕਿਰਾਇਆ ਵੱਧ ਗਿਆ, ਉਹ ਗਰੀਬ ਆਦਮੀ ਜਿਹਨੇ ਬੱਸ 'ਚ ਉਹਨੂੰ ਕੀ ਫਰਕ ਪੈਂਦਾ, ਅੱਧਾ ਘੰਟਾ ਜੇ ਫਟਕ ਬੰਦ ਵੀ ਰਿਹਾ, ਉਹ ਵਿਚਾਰਾ 10 ਰੁਪਏ ਉਹਦੇ ਵਾਸਤੇ ਬਹੁਤ ਵੱਡੀ ਚੀਜ਼ ਹੈ, ਉਹਨੂੰ ਹਰੇਕ ਟਿਕਟ ਦੇ ਉੱਤੇ ਪੈਸੇ ਵੱਧ ਗਏ, ਉਹ ਗਰੀਬ ਆਦਮੀ ਦੇ ਉੱਤੇ ਸੜਕਾਂ ਦਾ ਵਜਨ ਪਾ ਕੇ ਆਪਦੀ ਗੱਡੀ ਤੇਜ਼ ਚਲਾ ਰਹੇ ਨੇ, ਹੱਦ ਹੈ। ਠੀਕ ਠੀਕ ਭੁੱਲਰ ਸਾਹਿਬ, ਲਾਸਟ ਪੁਆਇੰਟ ਤੁਹਾਡਾ ਕੀ ਕਹਿਣਾ? ਮੈਂ ਇੱਕ ਚੀਜ਼ ਦੀ ਮੈਨੂੰ ਖੁਸ਼ੀ ਹੈ ਕਿ ਅੱਜ ਸਭ ਤੋਂ ਵੱਡੀ ਜਿਹੜੀ ਹਮੇਸ਼ਾ ਹਰ ਡਿਬੇਟ 'ਚ ਹਰ ਇਲੈਕਸ਼ਨ ਤੋਂ ਬਾਅਦ 'ਚ ਇੱਕ ਮੁੱਦਾ ਉੱਠਦਾ ਹੁੰਦਾ ਹੈ, ਏ ਵੀ ਐਮ ਮਸ਼ੀਨ ਦੇ ਵਿੱਚ ਹੇਰਾਫੇਰੀ, ਅੱਜ ਉਹ ਮੁੱਦਾ ਨਹੀਂ ਕਿਸੇ ਨੇ ਉਠਾਇਆ, ਕਿ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਜੇ ਸਰਕਾਰ ਦੇ ਵਿੱਚ ਸਾਡੀ ਸੈਂਟਰਲ ਗਵਰਨਮੈਂਟ ਆਈ ਹੈ ਅਤੇ ਉਹ ਏ ਵੀ ਐਮ ਦੇ ਹੇਰਾਫੇਰੀ ਨਾਲ ਨਹੀਂ ਆਈ ਸੀਗੀ, ਲੋਕਾਂ ਦੇ ਬਹੁਮਤ ਨਾਲ ਹੀ ਆਈ ਸੀ, ਲੋਕਾਂ ਦੀ ਜਿਹੜੀ ਵੋਟ ਪਈ ਸੀ ਉਹਦੇ ਨਾਲ ਹੀ ਆਈ ਸੀ, ਅਤੇ ਅੱਜ ਜਿਹੜੀਆਂ ਤੁਹਾਡੀਆਂ ਵੀ ਆ ਰਹੀਆਂ ਇਸੇ ਕਰਕੇ ਆ ਰਹੀਆਂ ਵੀ ਇਲੈਕਸ਼ਨ ਕਮਿਸ਼ਨ ਬੜੀ ਇਮਾਨਦਾਰੀ ਨਾਲ ਸਾਰੀਆਂ ਇਲੈਕਸ਼ਨਾਂ ਕਰਾਉਂਦਾ ਅਤੇ ਆਪਾਂ ਹੁਣ ਏ ਵੀ ਐਮ ਦਾ ਜਿਹੜਾ ਰੌਲਾ ਉਹਨੂੰ ਛੱਡ ਦਈਏ ਅਤੇ ਪੰਜ ਗੇੜ ਵਿੱਚ ਚੋਣਾਂ ਹੋਣੀਆਂ ਚਾਹੀਦੀਆਂ। ਦੇਖੋ ਉੱਥੋਂ ਦੀ ਕੀ ਸਥਿਤੀ ਹੈ, ਆਪਾਂ ਇੱਥੇ ਬੈਠ ਕੇ ਅੰਦਾਜ਼ਾ ਨਹੀਂ ਲਾ ਸਕਦੇ ਕਿਉਂਕਿ ਸਾਰਿਆਂ ਨੇ ਝਾਰਖੰਡ ਦੇਖਿਆ ਹੋਇਆ, ਇਹਦਾ ਨਾ ਬਿਲਕੁਲ ਵੀ ਜਿਹੜੀ ਕੌਮੀ ਸਿਆਸਤ ਦੇ ਚੈਂਪੀਅਨ ਆ ਜਿਹੜੇ ਆਪਦੇ ਆਪ ਨੂੰ ਚਾਣਕਿਆ ਕਹਿੰਦੇ ਸੀਗੇ, ਉਹਨਾਂ ਨੇ ਹੁਣ ਨਵਾਂ ਕੁਝ ਸਿੱਖਣਾ ਜਾਂ ਨਹੀਂ ਸਿੱਖਣਾ? ਨਹੀਂ ਸਿੱਖਣਗੇ, ਬਹੁਤਾ ਨਹੀਂ ਸਿੱਖਣਗੇ, ਇਹ ਐਵੇਂ ਐਡਜਸਟਮੈਂਟ ਜੀ ਕਰਨਗੇ। ਉਹਦਾ ਕਾਰਨ ਇਹ ਹੈ ਕਿ ਉਹ ਸਿਰ ਚੜ੍ਹ ਕੇ ਬੋਲਣ ਵਾਲੀ ਗੱਲ ਹੈਗੀ ਹੈ, ਜਿਹੜਾ ਉਹ ਏਜੰਡਾ ਹੈ ਉਹਨਾਂ ਦੇ ਹੱਥ ਫੜਾ ਦਿੱਤਾ ਜਾਂਦਾ, ਮੋਦੀ ਜੀ ਗਾਂ ਹਾਰ ਸ਼ਿੰਗਾਰ ਕੇ ਬੋਲਣ ਲਈ ਲਾ ਦਿੱਤੇ ਜਾਂਦੇ ਆ। ਮੋਦੀ ਜੀ ਖੁਦ ਜਦੋਂ ਤੁਸੀਂ ਬੋਲਦੇ ਜੇ ਦੇਖੋ ਤਾਂ ਉਹ RSS ਦੇ ਪ੍ਰਚਾਰਕ ਜ਼ਿਆਦਾ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਘੱਟ ਲੱਗਦੇ ਆ। ਕੱਲ੍ਹ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਐਡੇ ਲੰਮੇ 1 ਘੰਟਾ 37 ਮਿੰਟ ਦੇ ਭਾਸ਼ਣ 'ਚ ਪੁਲਿਸ ਦੀਆਂ ਤਾਂ ਇੰਨੀਆਂ ਸਿਫਤਾਂ ਕੀਤੀਆਂ ਕਿ 1947 ਤੋਂ ਲੈ ਕੇ ਹੁਣ ਤੱਕ ਦੇ 37,000 ਜਿਹੜੇ ਪੁਲਿਸ ਆ ਉਹ ਪੁਲਿਸਮੈਨ ਸ਼ਹੀਦ ਹੋਏ, ਉਹਨਾਂ ਦੇ ਤਾਂ ਗੁਣਗਾਇਨ ਕੀਤਾ। ਜਿਹੜਾ ਉੱਥੇ ਕੁੱਟ ਪਈ ਆ ਜਿਹੜੀ AMU ਅਤੇ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਦੇ ਵਿੱਚ, ਜਿਹੜੀ ਦਿੱਲੀ ਵਾਲੀ ਮੁਸਲਿਮ ਯੂਨੀਵਰਸਿਟੀ ਦੇ ਵਿੱਚ ਜਾਮੀਆਂ ਮਿਲੀਆਂ ਇਸਲਾਮੀਆਂ ਦੇ ਵਿੱਚ, ਇੱਕ ਸ਼ਬਦ ਨਹੀਂ ਕਿਸੇ ਲਈ ਬੋਲਿਆ, ਨਾ ਜਿਹੜੇ ਇੰਨੇ ਲੋਕ ਸੜਕਾਂ ਦੇ ਉੱਤੇ। ਲੋਕਾਂ ਦੀ ਪ੍ਰੋਪਰਟੀ ਤੋੜਨ ਵਾਲਿਆਂ ਨੂੰ ਔਰ ਇੱਕ ਆਮ ਆਦਮੀ ਨੂੰ ਕੁੱਟਣ ਵਾਲਿਆਂ ਨੂੰ, ਪੱਥਰ ਚਲਾਉਣ ਵਾਲਿਆਂ ਨੂੰ ਉੱਥੇ ਹਾਰ ਪਾਏ ਜਾਂ ਕੁੱਟਣਾ ਚਾਹੀਦਾ, ਬਿਲਕੁਲ ਕੁੱਟਣਾ ਚਾਹੀਦਾ, ਬਿਲਕੁਲ ਡਾਂਗਾ ਪੈਣੀਆਂ ਚਾਹੀਦੀਆਂ ਨੇ। ਠੀਕ ਹੈ, ਧੰਨਵਾਦ ਤੁਹਾਡਾ। ਇਸੇ ਕਰਕੇ ਦੂਸਰੀ ਗੱਲ, ਉਹਨਾਂ ਨੂੰ ਹਾਰ ਨਹੀਂ ਪਾਏ ਜਾਣੇ ਚਾਹੀਦੇ, 1 ਘੰਟਾ 37 ਮਿੰਟ 'ਚ ਇੱਕ ਲਾਈਨ ਨਹੀਂ ਬੋਲੇ ਕਿ ਦੇਸ਼ ਦੀ ਅਰਥੋਪਾਤ ਕੀ ਹੈ। 1 ਮਿੰਟ ਮੈਂ ਕੀ
गिर रही अर्थव्यवस्था जो रोजमर्रा का जो जीवन है काफिया तंग होया उस बारे एक घंटा 37 मिनट के भाषण च एक लाइन नहीं बोले एक लाइन इस करके मंथन होगा जो पुछते हैं मंथन होगा कि आर एस एस का एजेंडा होर अगे किवें ले जाना। चलो बहुत धन्यवाद समझी सिंह पुलर साहब थोड़ा बहुत धन्यवाद रोपड़ साहब थोड़ा बहुत डॉक्टर गर्ग थोड़ा बहुत धन्यवाद असं कोशिश की है संजीदा चर्चा होवे इस संजीदा चर्चा के निचोड़ निकलता है कि इमोशनल कार्ड है वह नहीं चलना है तुहानू एक्चुअल कार्ड है वह चलाना पवेगा लोगों नाल जुड़े मुद्दे तुहानू उन्हां दी गल करनी पवेगी ग्राउंड ते आना पवेगा नहीं तो यह तीर है जिहड़ा पता नहीं कित्थे कित्थे जाके वजेगा यह तीर है झारखंड तो चल चुकिया तो तीर अगे जाके बड़े सूबे जाना तो जोड़े सूबे जाएगा उन्होंने दिल्ली बिहार पुडुचेरी असम केरल तमिलनाडु पश्चिमी बंगाल पंजाब उत्तर प्रदेश उत्तराखंड गोवा मणिपुर सारे सूबे पे है ये उदो दिक्कत है जो तक 75वां आजादी दिहाड़ा होना उस तो बाद भी कई सूबे है उन्होंने असं रिकॉर्ड नहीं रख रहे क्योंकि एजेंडा तो देश की आज़ादी के 75वीं वरेगंढ का है तो जो उस एजेंडे तक ये कुनबा नहीं समझिया तो पता लग जाएगा कि जमीन न जुड़े मुद्दों की गल होनी है जुमलों की गल होनी है। बहुत धन्यवाद।